ਜਸ ਪੰਜਾਬੀ ਦੇਖਣ ਵਾਲੇ ਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਜ਼ਰ ਹਾਂ ਜੀ ਜਗਤਾਰ ਸਿੰਘ ਜੱਗੀ ਲੈ ਕੇ ਖਾਸ ਪ੍ਰੋਗਰਾਮ ਕੰਪਸ ਫੰਡਿੰਗ ਸੋਲੂਸ਼ਨ। ਇਹਦੇ ਦੇ ਵਿੱਚ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਟਰੱਕਿੰਗ ਦੇ ਨਾਲ ਸੰਬੰਧਿਤ, ਟਰਾਂਸਪੋਰਟ ਦੇ ਨਾਲ ਸੰਬੰਧਿਤ ਜਿਹੜੀ ਵੀ ਫੰਡਿੰਗ ਦੀ ਗੱਲ ਹੁੰਦੀ ਹੈ, ਉਹਦੀ ਫੈਕਟਰਿੰਗ ਦੀ ਗੱਲ ਕਰੀਦੀ ਹੈ, ਇੰਸ਼ੋਰੈਂਸ ਦੀ ਗੱਲ ਕਰੀਦੀ ਹੈ, ਜਾਂ ਫਿਰ ਡਿਸਕਾਊਂਟਡ ਫਿਊਲ ਕਾਰਡ ਦੀ ਗੱਲ ਕਰੀਦੀ ਹੈ, ਇਹ ਗੱਲ ਕਰਨ ਵਾਸਤੇ ਸਾਡੇ ਨਾਲ ਕਈ ਵਾਰੀ ਤਾਂ ਸਕਾਈਪ 'ਤੇ ਜੁੜਦੇ ਨੇ ਦਵਿੰਦਰ ਸਿੰਘ ਜੀ, ਅਤੇ ਕਈ ਵਾਰ ਅਸੀਂ ਉਹਨਾਂ ਕੋਲ ਪਹੁੰਚੇ ਹੋਈਦਾ, ਪਰ ਅੱਜ ਉਹ ਸਾਡੇ ਸਟੂਡੀਓ ਦੇ ਵਿੱਚ ਆਏ ਨੇ ਕੈਲੀਫੋਰਨੀਆ। ਸੋ ਉਹਨਾਂ ਦਾ ਸਵਾਗਤ ਕਰਦੇ ਨਾਲ ਦੀ ਨਾਲ ਦਵਿੰਦਰ ਸਿੰਘ ਜੀ ਦਾ, ਕਿ ਅੱਜ ਅਤੇ ਨਾਲ ਨਾਲ ਉਹਨਾਂ ਕੋਲੋਂ ਅਸੀਂ ਜਾਣਕਾਰੀ ਹਾਸਲ ਕਰਾਂਗੇ ਫੈਕਟਰਿੰਗ ਦੀ। ਦਵਿੰਦਰ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ ਇੱਕ ਵਾਰ ਫਿਰ, ਔਰ ਖਾਸ ਤੌਰ 'ਤੇ ਕੈਲੀਫੋਰਨੀਆ ਤੁਸੀਂ ਆਏ ਹੋ ਅਤੇ ਉਹਦੇ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਥੈਂਕ ਯੂ ਜੀ, ਔਰ ਉਮੀਦ ਹੈ ਵੀ ਜਿਵੇਂ ਅਸੀਂ ਤੁਹਾਡੇ ਕੋਲ ਚੱਲ ਜਾਈਦਾ, ਅਤੇ ਕਦੇ ਤੁਸੀਂ ਇੱਧਰ ਆ ਕੇ ਅਤੇ ਆਪਣਾ ਇਸੇ ਤਰ੍ਹਾਂ ਮੇਲਾ ਜੋਲਾ ਜਿਹੜਾ ਬਣਿਆ ਰਹੇਗਾ ਜੀ। ਬਿਲਕੁਲ, ਅਤੇ ਨਾਲੇ ਜਾਣਕਾਰੀ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ, ਹਾਂਜੀ, ਅਤੇ ਨਾਲ ਦੀ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲ ਨਾਲ ਮੇਲ ਮਿਲਾਪ ਜਿਹੜਾ ਉਹ ਹੋ ਜਾਂਦਾ। ਬਿਲਕੁਲ, ਅੱਜ ਦੇ ਪ੍ਰੋਗਰਾਮ ਦੇ ਸ਼ੁਰੂਆਤ ਵਿੱਚ ਅਸੀਂ ਵੈਸੇ ਅਕਸਰ ਜਿਹੜੀਆਂ ਤਿੰਨ ਚਾਰ ਚੀਜ਼ਾਂ ਹੈਗੀਆਂ ਉਹ ਤਾਂ ਮੇਰੇ ਖਿਆਲ ਦਿਮਾਗ ਵਿੱਚ ਸਾਡੇ ਪੰਜਾਬੀਆਂ ਦੇ ਬਿਲਕੁਲ ਬੈਠ ਗਈਆਂ ਹੋਣੀਆਂ। ਇੱਕ ਤਾਂ ਅਸੀਂ ਗੱਲ ਕਰੀ ਦੀ ਹੈ ਫੈਕਟਰਿੰਗ ਦੀ, ਹਾਂਜੀ, ਇੱਕ ਗੱਲ ਕਰੀ ਦੀ ਹੈ ਇੰਸ਼ੋਰੈਂਸ ਦੀ ਜ਼ਿਆਦਾਤਰ ਜੀ, ਅਤੇ ਇੱਕ ਗੱਲ ਕਰੀ ਦੀ ਹੈ ਡਿਸਕਾਊਂਟਡ ਫਿਊਲ ਕਾਰਡ ਦੀ ਜੀ। ਇਹ ਸਾਰਾ ਕੁਝ ਗੱਲ ਕਰਦੇ ਕਰਦੇ ਵਿੱਚੋਂ ਨਵੀਆਂ ਗੱਲਾਂ ਬਹੁਤ ਸਾਰੀਆਂ ਨਿਕਲਦੀਆਂ, ਲੋਕਾਂ ਦੇ ਸਵਾਲ ਜਿਹੜੇ ਨੇ ਉਹ ਬਹੁਤ ਸਾਰੇ ਨਿਕਲਦੇ ਨੇ, ਅਤੇ ਅੱਜ ਮੈਂ ਇੱਕ ਜਿਹੜੀ ਚੀਜ਼ ਨਵੀਂ ਮੈਨੂੰ ਪਤਾ ਲੱਗੀ ਹੈ, ਰੀਕੋਰਸ ਅਤੇ ਨੋਨ ਰੀਕੋਰਸ ਕੀ ਚੀਜ਼ ਹੈਗੀ ਇਹ, ਅਤੇ ਇਹ ਟਰੱਕਿੰਗ ਦੇ ਵਿੱਚ ਜਾਂ ਫੈਕਟਰਿੰਗ ਦੇ ਵਿੱਚ ਕਿੱਥੇ ਕੰਮ ਆਉਂਦੀ ਹੈ? ਹਾਂਜੀ ਭਾਅ ਜੀ, ਦੇਖੋ ਮੈਂ ਤਾਂ ਤੁਹਾਨੂੰ ਵੀ ਅਤੇ ਜਿਹੜੇ ਆਡੀਅੰਸ ਵਿੱਚ ਵੀ ਨੇ ਉਹਨਾਂ ਨੂੰ ਵੀ ਕਹਾਂਗਾ ਕਿ ਇਹ ਹੈਗਾ ਵੀ ਸੇਲਸ ਟੈਕਟਿਕ, ਸੇਲਸ ਟੈਕਟਿਕ, ਓਕੇ, ਇਹ ਹੈਗਾ ਕਿ ਕਿਵੇਂ ਇਹ ਜਿਹੜਾ ਫੈਕਟਰੀ ਹੈ ਕਿਵੇਂ ਤੁਹਾਨੂੰ ਵੇਚਣ ਦਾ, ਕਿਵੇਂ ਇੱਕ ਚੀਜ਼ ਨੂੰ ਚਮਕਾ ਕੇ ਤੁਹਾਨੂੰ ਦਿਖਾਉਣ ਦਾ ਜੀ। ਮਤਲਬ ਜਿਵੇਂ ਕਹਿ ਸਕਦੇ ਸੇਲ ਟੈਕਟ, ਇਹ ਕਹਿ ਸਕਦੇ ਵੀ ਗੰਜੇ ਨੂੰ ਕੰਘੀ ਵੇਚਣੀ, ਮੰਨ ਲਓ ਕਿਵੇਂ ਵੇਚਣੀ? ਠੀਕ ਹੈ ਜੀ, ਬਿਲਕੁਲ। ਹੁਣ ਦੇਖੋ ਕਈ ਜਿਹੜੇ ਸੇਲਸ ਰੈਪ੍ਰਜੈਂਟੇਟਿਵ ਨੇ ਨਾ ਫੈਕਟਰਿੰਗ ਕੰਪਨੀਆਂ 'ਚ, ਉਹ ਕਹਿੰਦੇ ਨੇ ਕਿ ਨਾਨ ਰੀਕੋਰਸ ਚੰਗਾ ਵੇ, ਕਿਉਂਕਿ ਤੁਹਾਨੂੰ ਜਿਹੜੇ ਤੁਹਾਡੇ ਜਿਹੜੇ ਲੋਡਸ ਨੇ ਜੇ 90 ਡੇਜ਼ ਤੋਂ ਬਾਅਦ ਬ੍ਰੋਕਰ ਨੇ ਪੇ ਨਹੀਂ ਕੀਤੇ, ਉਹਦਾ ਜਿਹੜਾ ਉਹ ਹੈਗਾ ਵੇ ਨਾ ਰਿਸਪੋਂਸੀਬਿਲਟੀ ਤੁਹਾਡੇ ਉੱਤੇ ਨਹੀਂ ਪੈਂਦੀ ਜੀ, ਫੈਕਟਰਿੰਗ ਕੰਪਨੀ ਦੇ ਉੱਤੇ ਪੈਂਦੀ ਹੈ ਜੀ। ਇਹ ਬਿਲਕੁਲ ਗਲਤ ਹੈ। ਅੱਛਾ, ਹਾਂਜੀ, ਇਹ ਜਿਹੜਾ ਹੈਗਾ ਨਾ ਕਹਿੰਦੇ ਨੇ ਕਿ ਇਟ ਸਾਊਂਡਸ ਟੂ ਗੁੱਡ ਟੂ ਬੀ ਟਰੂ ਜੀ, ਕਿਉਂਕਿ ਇਟ ਇਜ਼ ਟੂ ਗੁੱਡ ਟੂ ਬੀ ਟਰੂ, ਇਹ ਹੈ ਹੀ ਨਹੀਂ। ਅੱਛਾ, ਅਸਲ ਵਿੱਚ ਜੋ ਨਾਨ ਰੀਕੋਰਸ ਹੈ ਉਹ ਹੈ ਹੀ ਨਹੀਂ ਜੀ। ਜਿਹੜਾ ਮੋਸਟ ਕਾਮਨ ਫੈਕਟਰਿੰਗ ਅਗਰੀਮੈਂਟ ਹੁੰਦਾ ਹੈ ਨਾ, ਉਹ ਰੀਕੋਰਸ ਹੁੰਦਾ ਕਿ ਹੁਣ 30 ਦਿਨ ਤੋਂ ਬਾਅਦ ਜਾਂ 60 ਦਿਨ ਤੋਂ ਬਾਅਦ ਜਾਂ 90 ਦਿਨ ਤੋਂ ਬਾਅਦ ਜਦੋਂ ਤੁਹਾਡਾ ਜੇ ਤੁਹਾਡਾ ਬ੍ਰੋਕਰ ਉਹ ਇਨਵੋਇਸ ਪੇ ਨਾ ਕਰੇ ਤਾਂ ਉਹ ਚਾਰਜ ਬੈਕ ਹੁੰਦਾ ਵੇ ਜੀ, ਹੈ ਨਾ। ਉਹ ਤੁਹਾਡੇ ਤੋਂ ਜਿਹੜੇ ਪੈਸੇ ਤੁਹਾਨੂੰ ਦਿੱਤੇ ਸੀ ਉਹ ਵਾਪਸ ਲੈ ਲੈਂਦੇ ਨੇ ਅਤੇ ਕਹਿੰਦੇ ਤੁਸੀਂ ਹੁਣ ਇਕੱਠਾ ਕਰੋ ਬ੍ਰੋਕਰ ਤੋਂ, ਰਾਈਟ, ਸਾਡੇ ਤੋਂ ਨਹੀਂ ਹੋਇਆ। ਅਤੇ ਉਹਦਾ ਜਿਹੜਾ ਹੈਗਾ ਉਹ ਕਿਉਂ ਹੈਗਾ ਵੇ, ਕਿਉਂਕਿ ਬ੍ਰੋਕਰ ਨੇ ਕੋਈ ਡਿਸਅਗਰੀਮੈਂਟ ਉਹਨਾਂ ਦੇ ਕੋਲ ਕਿ ਇਹ ਜਿਹੜਾ ਹੈਗਾ ਵੇ ਇਹ ਲੋਡ ਠੀਕ ਤਰ੍ਹਾਂ ਪਹੁੰਚਿਆ ਨਹੀਂ ਹੈ ਜਾਂ ਤੁਸੀਂ ਕੁਛ ਕੀਤਾ, ਉਹ ਕੋਈ ਨਾ ਕੋਈ ਉਹ ਲਗਾ ਸਕਦੇ ਨੇ, ਹੈ ਨਾ। ਹੁਣ ਨਾਨ ਰੀਕੋਰਸ ਤਾਂ ਹੈਗਾ ਵੇ, ਅਸੀਂ ਸਮਝਦੇ ਹਾਂ ਜਾਂ ਅਸੀਂ ਤਾਂ ਨਹੀਂ ਪਰ ਮੋਸਟ ਕਲਾਇੰਟ ਸਮਝਦੇ ਨੇ ਕਿ ਇਹਦਾ ਮਤਲਬ ਹੈ ਕਿ ਹੁਣ ਇਹਨਾਂ ਦੀ ਰਿਸਪੋਂਸੀਬਿਲਟੀ ਨਹੀਂ ਹੈ, ਸਾਰੀ ਫੈਕਟਰਿੰਗ ਦੀ ਰਿਸਪੋਂਸੀਬਿਲਟੀ ਹੈ ਜੀ। ਅਸਲ ਵਿੱਚ ਗੱਲ ਹੈ ਵੇ ਕਿ ਜੇ ਤੁਹਾਡਾ ਲੋਡ ਨਹੀਂ ਕੰਪਲੀਟ ਹੋਇਆ ਜਾਂ ਜੇ ਤੁਹਾਡਾ ਲੋਡ ਬ੍ਰੋਕਰ ਨੇ ਪੇ ਨਹੀਂ ਕੀਤਾ ਫੈਕਟਰਿੰਗ ਕੰਪਨੀ ਨੂੰ, ਜੇ ਤੁਸੀਂ ਨਾਨ ਰੀਕੋਰਸ ਕੰਟਰੈਕਟ ਦੇ ਵਿੱਚ ਹੋ, ਉਹ ਫਿਰ ਵੀ ਤੁਹਾਨੂੰ ਚਾਰਜ ਬੈਕ ਕਰਨਗੇ ਜੀ। ਨਾਨ ਰੀਕੋਰਸ ਜਿਹੜਾ ਹੈਗਾ ਵੇ, ਇਹ ਓਨਲੀ ਟੂ ਟਾਈਮ, ਦੋ ਵਾਰੀ ਇਹ ਜਿਹੜਾ ਹੈਗਾ ਵੇ ਤੁਹਾਨੂੰ ਫਾਇਦਾ ਮਿਲੇਗਾ। ਜੇ ਸਮਝੋ ਤੁਹਾਡਾ ਬ੍ਰੋਕਰ ਕਲੇਮ ਕਰਦਾ ਉਹ ਇਨਸੋਲਵੈਂਟ ਹੈ ਜਾਂ ਉਹ ਬੈਂਕਰਪਸੀ ਫਾਇਲ ਕਰਦਾ ਵੇ ਜੀ, ਪਰ ਜੇ ਉਹਨੇ ਬੈਂਕਰਪਸੀ ਫਾਇਲ ਕੀਤੀ ਹੈ, ਬ੍ਰੋਕਰ ਦੇ ਕੋਲ ਤਾਂ ਸ਼ਿਉਰਿਟੀ ਬੌਂਡ ਹੁੰਦੀ ਹੈ, ਤੁਸੀਂ ਉਹਦੇ ਅਗੇਂਸਟ ਲੈ ਕੇ ਆਪਣਾ ਉਹ ਕਰ ਸਕਦੇ ਹੋ, ਲੈ ਸਕਦੇ ਹੋ। ਫੈਕਟਰਿੰਗ ਕੰਪਨੀ ਜਿਹੜੀ ਉਹ ਬ੍ਰੋਕਰ ਦੇ ਪਿੱਛੇ ਪੈ ਕੇ ਸ਼ਿਉਰਿਟੀ ਬੌਂਡ ਦੇ ਅਗੇਂਸਟ ਲੈ ਲਏਗਾ, ਰਾਈਟ। ਸੋ ਪਰ ਨਾਨ ਫੈਕਟਰਿੰਗ ਅਗਰੀਮੈਂਟ ਲੈ ਕੇ, ਰਾਈਟ, ਤੁਹਾਨੂੰ ਕੀ ਨੁਕਸਾਨ ਹੋਏਗਾ ਜੀ? ਕਈ ਨੁਕਸਾਨ ਨੇ ਇਹਦੇ ਵਿੱਚ, ਰਾਈਟ। ਇਟ ਜਿਵੇਂ ਮੈਂ ਕਿਹਾ, ਇਟ ਸਾਊਂਡਸ ਟੂ ਗੁੱਡ ਟੂ ਬੀ ਟਰੂ, ਐ ਬੋਥ, ਇਟਸ ਆਲਮੋਸਟ ਲਾਈਕ ਟੂ ਗੋਲਡਨ ਜੀ, ਕਹਿੰਦੇ ਨੇ ਨਾ ਕਿ ਲੱਗਦਾ ਚਮਕਦਾ ਵੇ ਪਰ ਹੈ ਅਸਲ ਵਿੱਚ ਗੋਲਡ ਨਹੀਂ ਹੈਗਾ, ਰਾਈਟ। ਇਹਦੇ 'ਚ ਉਹ ਹੈਗਾ ਵੇ, ਜੇ ਤੁਸੀਂ ਕੋਈ ਬ੍ਰੋਕਰ ਦੇ ਨਾਲ ਡਿਸਪਿਊਟ ਕਰੋ ਜੀ, ਰਾਈਟ, ਇਹ ਨਾਨ ਰੀਕੋਰਸ ਜਿਹੜਾ ਹੈਗਾ ਤੁਹਾਨੂੰ ਕਵਰ ਨਹੀਂ ਕਰਦਾ। ਅੱਛਾ, ਜਿਹੜੇ ਨਾਨ ਹਾਂਜੀ ਰੀਕੋਰਸ ਆ ਉਹ ਰਿਕਵਰ ਨਹੀਂ ਕਰਦਾ, ਉਹ ਰਿਕਵਰ ਨਹੀਂ ਕਰਦਾ। ਅੱਛਾ ਜੀ, ਨਾਲ ਨਾਲ ਜੇ ਦੇਖਿਆ ਜਾਏ ਤੁਹਾਡਾ ਜਿਹੜਾ ਕ੍ਰੈਡਿਟ ਲਿਮਿਟ ਹੈ,
ਹਰ ਅਕਾਊਂਟ ਦੇ ਉੱਤੇ ਕ੍ਰੈਡਿਟ ਲਿਮਿਟ ਬਣਿਆ ਰਹਿੰਦਾ। ਹੁਣ ਜੇ ਹੁਣ ਸਮਝੋ ਤੁਹਾਡੇ ਕੋਲ ਇੱਕ ਟਰੱਕ ਹੈ, ਉਹ ਤਾਂ 60,000 ਕ੍ਰੈਡਿਟ ਲਿਮਿਟ ਪਾ ਦੇਣ ਜਾਂ 40,000 ਕ੍ਰੈਡਿਟ ਪਾ ਦੇਣ, ਰਾਈਟ ਜੀ, ਹੁਣ ਉਹ ਫਲੈਕਸੀਬਲ ਹੈ। ਨਾਨ ਰੀਕੋਰਸ ਦੇ ਵਿੱਚ ਜਿਹੜਾ ਹੈਗਾ ਉਹ ਕ੍ਰੈਡਿਟ ਲਿਮਿਟ ਫਲੈਕਸੀਬਲ ਨਹੀਂ ਹੈ। ਜੇ ਤੁਸੀਂ 2-3 ਟਰੱਕ ਐਡ ਕਰ ਦਿਓ, ਤੁਹਾਨੂੰ ਹੁਣ 120,000 ਚਾਹੀਦੇ ਨੇ ਕ੍ਰੈਡਿਟ ਲਿਮਿਟ ਦੇ ਵਿੱਚ, ਰਿਵੋਲਵਿੰਗ ਕ੍ਰੈਡਿਟ ਦੇ ਵਿੱਚ। ਜੀ, ਜੇ ਤੁਸੀਂ ਨਾਨ ਰੀਕੋਰਸ ਕੰਟਰੈਕਟ ਸਾਈਨ ਕੀਤਾ, ਉਹ ਜਿਹੜਾ ਹੈਗਾ ਉਹ ਸ਼ਾਇਦ ਉਹ ਤੁਹਾਨੂੰ ਅੱਗੇ ਵਧਣ ਨਾ ਦੇਣ, ਤੁਸੀਂ ਉੱਥੇ ਹੀ ਬੈਠੇ ਹੋਵੋਗੇ 60,000 'ਤੇ ਜਾਂ 40,000 'ਤੇ, ਰਾਈਟ। ਇੱਕ ਇਹ ਨੁਕਸਾਨ ਹੈ। ਦੂਜਾ ਨੁਕਸਾਨ ਇਹ ਵੀ ਹੈਗਾ ਵੇ ਕਿ ਜਿਹੜੇ ਤੁਹਾਡੇ ਬ੍ਰੋਕਰ ਨੇ ਉਹ ਅਪਰੂਵਡ ਹੋਣੇ ਚਾਹੀਦੇ ਨੇ ਫੋਰ ਨਾਨ ਰੀਕੋਰਸ ਜੀ, ਜਿਹਦਾ ਮਤਲਬ ਹੈ ਕਿ ਤੁਹਾਡਾ ਜਿਹੜਾ ਪੂਲ ਆਫ ਬ੍ਰੋਕਰਸ ਨੇ ਬੜੇ ਥੋੜ੍ਹੇ ਹੋਣਗੇ ਜੀ। ਅਤੇ ਜਿਹੜਾ ਤੁਹਾਡਾ ਫੈਕਟਰ ਹੈਗਾ ਨਾ, ਉਹ ਕਹੇਗਾ ਕਿ ਤੁਸੀਂ ਇਹ 10 ਜਾਂ 20 ਜਾਂ 30 ਬ੍ਰੋਕਰ ਦੇ ਨਾਲ ਕੰਮ ਕਰ ਸਕਦੇ ਹੋ ਜਿਹੜੇ ਨਾਨ ਰੀਕੋਰਸ ਨੇ, ਅਤੇ ਜੇ ਕਿਸੇ ਹੋਰ ਬ੍ਰੋਕਰ ਨਾਲ ਕੰਮ ਕਰਨਾ ਚਾਹੁੰਦੇ ਹੋ ਉਹ ਰੀਕੋਰਸ ਦੇ ਉੱਤੇ ਹੋਏਗਾ, ਹੈ ਨਾ ਜੀ। ਕਿਉਂਕਿ ਉਹਨਾਂ ਨੂੰ ਪਤਾ ਕਿ ਉਹ ਜਿਹੜੇ ਬ੍ਰੋਕਰ ਨੇ 10 ਜਾਂ 30 ਜਾਂ 20 ਜਿਹੜੇ ਵੀ ਉਹਨਾਂ ਨੇ ਆਪਣੇ ਲਿਸਟ 'ਤੇ ਪਾਏ ਨੇ, ਰਾਈਟ, ਕਿ ਉਹ ਬ੍ਰੋਕਰ 'ਤੇ ਕਦੀ ਬੈਂਕਰਪਸੀ ਫਾਈਲ ਕਰਨਗੇ ਨਹੀਂ। ਸੋ ਨਾਨ ਰੀਕੋਰਸ ਰਿਹਾ ਕਿੱਥੇ? ਨਹੀਂ ਜੀ, ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਹੈ ਨਾ, ਇਹ ਵੀ ਥੋੜ੍ਹੀ ਜਿਹੀ ਚਲਾਕੀਪਨ ਹੈਗੀ ਹੈ ਫੈਕਟਰਿੰਗ ਕੰਪਨੀ ਕਰਦੀਆਂ ਨੇ। ਕਈ ਸਾਡੇ ਵੀਰ ਆਏ ਸੀਗੇ, ਉਹਨੇ ਇੱਕ ਭੈਣ ਜੀ ਸਾਡੇ ਨਾਲ ਇਹ ਸਵਾਲ ਪੁੱਛ ਰਹੇ ਸੀਗੇ ਕਿ ਇਹ ਕੰਪਨੀ ਦਾ ਨਾਮ ਮੈਂ ਲੈਣਾ ਨਹੀਂ ਚਾਹੁੰਦਾ ਕਿਉਂਕਿ ਅਸੀਂ ਕਿਸੇ ਨੂੰ ਸਪੋਟਲਾਈਟ ਵਿੱਚ ਨਹੀਂ ਪਾਉਣਾ ਚਾਹੁੰਦੇ, ਬੈਡ ਸਪੋਟਲਾਈਟ ਵਿੱਚ। ਅਤੇ ਉਹ ਕਹਿੰਦੇ ਸੀ ਕਿ ਇਹਨਾਂ ਨੇ ਤਾਂ ਨਾਨ ਰੀਕੁਐਸਟ ਕੀਤੀ ਹੈ ਸਾਡੇ ਲਈ, ਸਾਨੂੰ ਨਾਨ ਰੀਕੁਐਸਟ ਚਾਹੀਦਾ ਕਿਉਂਕਿ ਉਹਦੇ 'ਚ ਸਾਡਾ ਜਿਹੜਾ ਹੈਗਾ ਬ੍ਰੋਕਰ ਅਤੇ ਉਹ ਜਿਹੜਾ ਹੈਗਾ ਨਾ ਇਨਵੋਇਸ, ਉਹ ਸਾਡੀ ਉਹ ਜ਼ਿੰਮੇਵਾਰੀ ਨਹੀਂ ਹੈਗੀ। ਭੈਣ ਜੀ, ਗੱਲ ਗਲਤ ਹੈ। ਅੱਛਾ, ਰਾਈਟ, ਜੇ ਤੁਸੀਂ ਆਪਣਾ ਕੰਟਰੈਕਟ ਖੋਲ੍ਹ ਕੇ ਦੇਖੋ, ਉੱਥੇ ਦੱਸੇਗਾ ਕਿ ਕਦੋਂ ਕਦੋਂ ਨਾਨ ਰੀਕੁਐਸਟ ਐਪਲੀਕੇਬਲ ਹੈ। ਅਤੇ ਉਹਦੇ 'ਚ ਜਿਹੜਾ ਐਪਲੀਕੇਬਿਲਿਟੀ ਜਿਹੜੀ ਕਲੋਜ਼ ਹੈਗੀ ਨਾ, ਉਹਦੇ 'ਚ ਕਹਿੰਦਾ ਵੇ ਕਿ ਜੇ ਬੈਂਕਰਪਸੀ ਫਾਈਲ ਹੋ ਗਈ ਜਾਂ ਉਹ ਇਨਸੋਲਵੈਂਟ ਹੋ ਗਏ। ਮੋਸਟਲੀ ਜੇ ਬ੍ਰੋਕਰ ਬੈਂਕਰਪਸੀ ਫਾਈਲ ਕਰ ਗਏ, ਉਹ ਤਾਂ ਫਿਰ ਅਗਲਾ ਲੋਡ ਤੁਸੀਂ ਹੁਣ ਤਾਂ ਚੁੱਕਣਾ ਨਹੀਂ ਜੀ, ਬਿਲਕੁਲ ਰਾਈਟ। ਸੋ ਇੱਕੋ ਵਾਰੀ ਹੋਏਗਾ, ਇਟ ਵਿਲ ਨੈਵਰ ਹੈਪਨ। ਸੋ ਮੋਸਟ ਆਫ ਦਾ ਟਾਈਮ ਤੁਹਾਡਾ ਨਾਨ ਰੀਕੋਰਸ ਜਿਹੜਾ ਕਿਹਦੇ ਉੱਤੇ ਤੁਰੇਗਾ? ਰੀਕੋਰਸ ਦੇ ਟਰਮ ਜੀ, ਬਿਲਕੁਲ ਰਾਈਟ, ਬਿਲਕੁਲ। ਅਤੇ ਜਸਟ ਨਾ ਜਿਹੜਾ ਹੈਗਾ ਉਹਦਾ ਨਾਨ ਰੀਕੋਰਸ ਕੰਟਰੈਕਟ ਦੇ ਉੱਤੇ ਤੁਹਾਨੂੰ ਪਾਉਣ ਦੇ ਵਿੱਚ ਨਾ, ਤੁਹਾਡਾ ਜਿਹੜਾ ਫੈਕਟਰਿੰਗ ਰੇਟ ਹੈ ਉਹ ਵੀ ਉਹ ਵਧਾ ਕੇ ਤੁਹਾਨੂੰ ਦੇਣਗੇ ਜੀ, ਬਿਲਕੁਲ। ਸੋ ਇਹ ਜਿਹੜੀ ਗੱਲ ਤੁਸੀਂ ਕਹੀ ਹੈ, ਇਹਦੇ 'ਚ ਘੁੰਡੀਆਂ ਕਹਿੰਦੇ ਨਾ ਵੀ ਜਿੱਦਾਂ ਓਲਾ ਬੜਾ ਹੁੰਦਾ, ਅਤੇ ਇਹਦੇ ਵਿੱਚ ਵੀ ਮੇਰੇ ਖਿਆਲ ਕਈ ਕੰਪਨੀਆਂ ਐਸੀਆਂ ਹੋਣਗੀਆਂ ਜਿਹੜੀਆਂ ਕਹਿੰਦੀਆਂ ਕੁਛ ਹੋਰ ਅਤੇ ਕਰਦੀਆਂ ਕੁਛ ਹੋਰ ਹੈਗੀਆਂ ਨੇ। ਸੋ ਅਸੀਂ ਵੀ ਇਹੀ ਦਰਸ਼ਕਾਂ ਨੂੰ ਕਹਿੰਦੇ ਵੀ ਤੁਸੀਂ ਜਿਹੜੀ ਫੈਕਟਰਿੰਗ ਦਾ ਕੰਮ ਹੈਗਾ ਕਿਤੇ ਵੀ ਕਰਨਾ, ਚਾਹੇ ਇਨਵੈਸਟ ਜਿਹੜੀਆਂ ਤੁਹਾਡੀਆਂ ਹੈਗੀਆਂ ਕਿਤੇ ਵੀ ਕਰੋ, ਪਰ ਇੱਕ ਵਾਰੀ ਪਤਾ ਜ਼ਰੂਰ ਕਰ ਲਓ ਜ਼ਰੂਰ ਜੀ ਤੁਹਾਡੀ ਕੰਪਨੀ ਜਿਹੜੀ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ। ਹਾਂਜੀ, ਸੋ ਇਹ ਵੀ ਅੱਜ ਨਵੀਂ ਚੀਜ਼ ਤੁਸੀਂ ਦੱਸੀ ਹੈ ਰੀਕੋਰਸ। ਖੈਰ, ਜਿਹੜੇ ਟਰੈਕਿੰਗ ਇੰਡਸਟਰੀ ਨਾਲ ਸੰਬੰਧਿਤ ਲੋਕ ਹੈਗੇ ਆ, ਉਹਨਾਂ ਨੂੰ ਹੋ ਸਕਦਾ ਇਹਦੇ ਬਾਰੇ ਪਤਾ ਹੋਵੇ, ਪਰ ਫਿਰ ਵੀ ਇਹਦਾ ਵੀ ਧਿਆਨ ਰੱਖਣਾ ਪੈਂਦਾ ਹੈ। ਕਈਆਂ ਨੂੰ ਪਤਾ ਹੋਵੇ ਪਰ ਉਹਨਾਂ ਨੂੰ ਡੀਪ ਡੂੰਘੀ ਗੱਲ ਨਹੀਂ ਪਤਾ, ਡੂੰਘਾਈ ਤੱਕ ਨਹੀਂ ਜਾਂਦੇ ਕਿ ਇਹ ਜਿਹੜਾ ਨਾਨ ਰੀਕੋਰਸ ਇਹਦੇ 'ਚ ਕੀ ਖਤਰਾ ਹੋਵੇ ਜੀ। ਸੋ ਇਹ ਚੀਜ਼ਾਂ ਬੜਾ ਨਵਾਂ ਇੱਕ ਕੁਐਸਚਨ ਤੁਸੀਂ ਦੱਸਿਆ। ਅਤੇ ਜਿਹੜੀਆਂ ਇੱਕ ਆਮ ਕੰਪਨੀਆਂ ਹੈਗੀਆਂ, ਆਮ ਤੌਰ 'ਤੇ ਇਹ ਹੁੰਦਾ ਕਿ ਪ੍ਰਚਾਰ ਕਈ ਵਾਰ ਕੁਛ ਹੋਰ ਕੀਤਾ ਜਾਂਦਾ, ਜਿਵੇਂ ਕਿ ਅਸੀਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ ਕਿ ਇੱਕ ਜਿਹੜਾ ਕੰਟਰੈਕਟ ਜਦੋਂ ਕਰਦੇ ਨੇ ਅਤੇ ਵਿੱਚ ਕੋਈ ਨਾ ਕੋਈ ਇੱਕ ਲਾਈਨ ਐਸੀ ਲਿਖੀ ਹੁੰਦੀ ਹੈ। ਸਾਡੇ ਉੱਥੇ ਜਦੋਂ ਕੈਸਟਾ ਅਸੀਂ ਰਿਕਾਰਡ ਕਰਦੇ ਸੀਗੇ ਕਲਾਕਾਰ ਦੇ ਤੌਰ 'ਤੇ ਉੱਥੇ ਇੰਡੀਆ 'ਤੇ, ਉਦੋਂ ਕੰਪਨੀਆਂ ਕਰਦੀ ਹੁੰਦੀ ਸੀ ਉਹ, ਬਾਕੀ ਸਾਰਾ ਕੁਛ ਕੰਟਰੈਕਟ ਵਧੀਆ ਹੁੰਦੇ, ਇੱਕ ਵਿੱਚ ਜਗ੍ਹਾ ਛੱਡ ਦਿੰਦੀ ਸੀ ਉਹ। ਹਾਂਜੀ ਹਾਂਜੀ, ਜਗ੍ਹਾ ਛੱਡ ਕੇ ਸਾਈਨ ਸੂਨ ਕਰ ਲੈਣੇ ਇੱਕ ਲਾਈਨ ਜੀ, ਅਤੇ ਉਹ ਮੁੜ ਕੇ ਉੱਥੇ ਟਾਈਪ ਕਰ ਦੇਣੀ ਵੀ ਅਗਲੀ ਜਿਹੜੀ ਪ੍ਰਾਇਓਰਟੀ ਸਾਡੀ ਹੋਏਗੀ, ਸਾਡੇ ਤੋਂ ਪੁੱਛੇ ਬਿਨਾਂ ਤੁਸੀਂ ਉਹ ਬਾਅਦ 'ਚ ਕਰ ਦੇਣ ਟਾਈਪ। ਅਤੇ ਇੱਦਾਂ ਇੱਧਰ ਤਾਂ ਮੇਰੇ ਖਿਆਲ ਇੱਦਾਂ ਨਹੀਂ ਹੁੰਦਾ ਹੈ, ਪਰ ਇੱਧਰ ਬਰੀਕ ਬਰੀਕ ਅੱਖਰ ਜ਼ਰੂਰ ਲਿਖਦੇ ਹੋਣੇ ਆ ਜੀ, ਜਿਹੜੀ ਤੁਸੀਂ ਗੱਲ ਕਰਦੇ ਸੀ ਆਪਾਂ ਪਹਿਲਾਂ ਵੀ ਫੈਕਟਰਿੰਗ ਵੇਲੇ ਕੋਈ ਤੁਸੀਂ  2% ਕਹਿੰਦੇ ਹੋ, ਤਾਂ ਕਿਉਂਕਿ ਅਗਲਾ ਕਹਿੰਦਾ ਜੀ ਸਾਨੂੰ ਤਾਂ 1% 'ਤੇ ਮਿਲਦਾ, ਸਾਨੂੰ 1.5% 1.5% 'ਤੇ ਮਿਲਦਾ, ਉੱਥੇ ਕੀ ਘੁੰਡੀ ਹੁੰਦੀ ਹੈ? ਉੱਥੇ ਭਾਅ ਜੀ ਦੇਖੋ, ਜਿਹੜਾ ਕੰਟਰੈਕਟ ਹੈ ਪਹਿਲੇ ਤਾਂ ਮੈਂ ਕਹਿੰਦਾ ਵੀਰ ਭੈਣ ਤੁਸੀਂ ਪੂਰਾ ਕੰਟਰੈਕਟ ਪੜ੍ਹ ਕੇ ਸਾਈਨ ਕਰੋ ਪਲੀਜ਼ ਪਲੀਜ਼, ਕਿਉਂਕਿ ਇਹ ਜਿਹੜਾ ਹੈਗਾ ਨਾ ਇਹ ਸਾਰਾ ਲਿਖਿਆ ਹੁੰਦਾ ਵੇ, ਪਰ ਪੇਜ 10, 11, 12 ਅੱਗੇ ਲਿਖਿਆ ਹੁੰਦਾ ਜਿੱਥੇ ਕੋਈ ਪਹੁੰਚ ਕੇ ਪੜ੍ਹਦਾ ਨਹੀਂ ਹੁੰਦਾ ਜੀ, ਹੈ ਨਾ। ਹੁਣ ਅਸੀਂ ਕੋਈ ਸੋਫਟਵੇਅਰ ਵੀ ਉਹ ਕਰੀਏ ਵਿੰਡੋਜ਼ ਕੰਪਿਊਟਰ ਦੇ ਉੱਤੇ, ਅਸੀਂ ਐਕਸੈਪਟ ਕਰ ਦਿੰਦੇ ਹਾਂ ਜੀ, ਇੰਝ ਹੀ ਅਸੀਂ ਉਹ ਜਿਹੜੇ ਕੰਟਰੈਕਟ ਨੇ ਨਾ ਅਸੀਂ ਸਾਈਨ ਕਰ ਦਿੰਦੇ ਹਾਂ ਕਿ ਚਲੋ ਠੀਕ ਹੈ ਇੱਥੇ 0.5% ਲਿਖਿਆ ਹੋਇਆ ਵੇ, ਅਤੇ ਚਲੋ ਠੀਕ ਹੈ, ਲੁਕਸ ਗੁੱਡ, ਚਲੋ ਜੀ ਹੁਣ ਅਸੀਂ ਕੰਮ ਕਰੀਏ। ਪਰ ਉਹਦੇ 'ਚ ਕੀ ਗੱਲ ਹੈ ਕਿ ਦੇਖੋ ਅੱਗੇ ਲਿਖਿਆ ਇਹ ਵੀ ਹੋਏਗਾ ਕਿ ਦੇਖੋ 0.5% ਪਰ ਹਫ਼ਤੇ ਦਾ, ਰਾਈਟ। ਜਿਵੇਂ ਅਸੀਂ ਪਿਛਲੀ ਵਾਰੀ ਗੱਲ ਕਰ ਰਹੇ ਸੀਗੇ, ਜਦੋਂ ਬ੍ਰੋਕਰ ਕਦੋਂ ਪੇ ਕਰਦਾ ਵੇ, ਹੁਣ 40 ਤੋਂ ਲੈ ਕੇ 47 ਦਿਨ ਤੱਕ ਆਮ ਹੈਗਾ ਵੇ ਜੀ, ਈਵਨ 42 ਡੇਜ਼ ਚਲੋ ਲੈ ਲਓ, ਕਿੰਨੇ ਹਫ਼ਤੇ ਹੋਏ? 6-7 ਹਫ਼ਤੇ ਹੋ ਗਏ।
ਰਾਈਟ, ਅੱਧਾ ਪਰਸੈਂਟ ਪਰ ਹਫ਼ਤਾ ਪਰ ਵੀਕ ਨੂੰ ਜੇ ਲਗਾ ਲਓ ਟਾਈਮ 7, ਕਿੰਨਾ ਹੋ ਗਿਆ? 3.5% ਹੋ ਗਏ। ਬਿਲਕੁਲ ਬਿਲਕੁਲ। ਸੋ ਕਦੀ ਕਦੀ ਅਸੀਂ ਕਹਿੰਦੇ ਹਾਂ, ਅਤੇ ਇਹ ਮੈਂ ਦੇਖਿਆ ਵੀ ਹੋਇਆ ਵੇ, ਐਕਸਪੀਰੀਅੰਸ ਵੀ ਕੀਤਾ ਹੋਇਆ, ਅਸੀਂ ਕਿਸੇ ਨੂੰ ਕਿਹਾ ਕਿ ਭਾਜੀ ਅਸੀਂ ਤੁਹਾਨੂੰ ਯੂ ਨੋ 2% ਦੇਵਾਂਗਾ, ਦੇਵਾਂਗੇ ਜਾਂ 2.5% ਦੇਵਾਂਗੇ। ਨਹੀਂ ਨਹੀਂ ਨਹੀਂ, ਅਸੀਂ ਨਹੀਂ ਕਰ ਸਕਦੇ ਕਿਉਂਕਿ ਉਹ ਸਾਨੂੰ 1% ਦੇ ਰਹੇ ਨੇ ਜੀ, ਨਹੀਂ ਦੇ ਸਕਦੇ ਕਿਉਂਕਿ ਉਹਨਾਂ ਨੇ ਵੀ ਜਿਹੜੇ ਫੰਡਸ ਨੇ ਨਾ ਉਹਦੇ ਲਈ ਪੈਸੇ ਦੇਣੇ ਨੇ। ਬਿਲਕੁਲ ਜੀ ਬਿਲਕੁਲ। ਅਤੇ ਇਹ ਟਰੱਕਿੰਗ ਇੰਡਸਟਰੀ ਦੇ ਵਿੱਚ ਅਸੀਂ ਹੁਣ ਗਏ ਸੀ ਇੰਡੀਅਨ ਐਪਲਸ, ਉੱਥੇ ਤੁਹਾਡੀ ਗੱਲ ਚੱਲਦੀ ਸੀਗੀ, ਮੈਂ ਦੱਸਿਆ ਸੀਗਾ ਉੱਥੇ ਜਿਹੜੇ ਟਰੱਕਾਂ ਵਾਲਿਆਂ ਨਾਲ ਕਾਫੀ ਵਾਹ ਵਾਸਤਾ ਪਿਆ, ਫੈਕਟਰਿੰਗ ਦੀ ਗੱਲ ਹੋਈ, ਅਤੇ ਉਹਨਾਂ ਨੇ ਸ਼ਾਇਦ ਤੁਹਾਨੂੰ ਫੋਨ ਵੀ ਕੀਤਾ ਹੋਊਗਾ। ਪਰ ਉੱਥੇ ਉਹ ਦੱਸਦੇ ਸੀ ਬੰਦੇ ਵੀ ਇਹਦੇ 'ਚ ਤਾਂ ਇੰਨੀਆਂ ਕੁ ਘੁੰਡੀਆਂ ਹੈਗੀਆਂ, ਇੰਨੀਆਂ ਕੁ ਲੂਪਹੋਲ ਹੈਗੇ ਨੇ ਬ੍ਰੋਕਰ ਦੇ ਕੋਲ, ਇੰਨੇ ਕੁ ਚੋਰ ਮੋਰੀਆਂ ਹੈਗੀਆਂ ਵੀ ਕਈ ਕੁਛ ਹੋ ਸਕਦਾ। ਇੱਕ ਬੰਦਾ ਕਹਿੰਦਾ ਵੀ ਮੈਂ ਮਤਲਬ ਹਿਸਾਬ ਕਿਤਾਬ ਦੇ ਵਿੱਚ ਅਸੀਂ ਕਈ ਵਾਰ ਹਿਸਾਬ ਕਿਤਾਬ ਨਹੀਂ ਰੱਖਦੇ, ਹਾਂਜੀ ਟਰੱਕਾਂ ਵਾਲੇ ਜਿਹੜੇ ਬਿਜ਼ੀ ਖਾਸ ਤੌਰ 'ਤੇ ਕੁਛ ਇੱਕ ਰੱਖਦੇ ਨੇ, ਉਹ ਛੋਟੇ ਛੋਟੇ ਵੀ 10 ਡਾਲਰ ਦਾ ਇਹਨਾਂ ਕੀ ਫਰਕ ਪੈਂਦਾ, 20 ਡਾਲਰ ਨਾ ਕੀ ਪੈਂਦਾ, ਚੱਲ 100-150 ਡਾਲਰ ਨਾ ਕੀ ਫਰਕ ਪੈਂਦਾ, ਇੰਨਾ ਬਿਜ਼ੀ ਹੁੰਦਾ। ਹਾਂਜੀ ਹਾਂਜੀ। ਅਤੇ ਉਹ ਕਹਿੰਦਾ ਜੀ 80,000 ਦਾ, $80,000 ਦਾ ਅਕਾਊਂਟ ਦੇ ਵਿੱਚ ਫਰਕ ਨਿਕਲਿਆ ਜੀ, ਜਿਹੜਾ 2-2.5-2.5 ਸੌ ਕਰਕੇ ਇੱਧਰ ਫੈਕਟਰਿੰਗ ਦੇ ਮਾਮਲੇ ਜਾਂ ਇੱਧਰ ਉੱਧਰੋਂ ਕਰਕੇ, ਅਤੇ ਉਹ 80,000 ਜੇ ਇੱਕ ਟਰੱਕ ਦਾ ਕਿ ਇੱਕ ਕੰਪਨੀ ਦਾ ਨਿਕਲਿਆ ਤਾਂ ਕਿੰਨਾ ਉਹ ਅੱਗੇ ਤੱਕ ਪਹੁੰਚ ਗਿਆ। ਸੋ ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ, ਸੋ ਕਿਤੇ ਵੀ ਅਸੀਂ ਕੰਟਰੈਕਟ ਕਰਦੇ ਹਾਂ ਖਾਸ ਤੌਰ 'ਤੇ ਫੈਕਟਰਿੰਗ ਦੇ ਮਾਮਲੇ 'ਚ, ਹਾਂਜੀ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕੋਈ ਕੰਟਰੈਕਟ ਕਰਨ ਤੋਂ ਪਹਿਲਾਂ? ਇੱਕ ਤਾਂ ਗੱਲ ਹੈ ਕਿ ਤੁਸੀਂ ਰੇਟ ਦੇ ਉੱਤੇ ਅੜ ਕੇ ਨਾ ਬੈਠਣਾ ਜੀ, ਕਿਉਂਕਿ ਜੇ ਤੁਹਾਨੂੰ ਇੱਥੇ ਚੰਗਾ ਰੇਟ ਲੱਗਿਆ ਨਾ, ਪਿੱਛੋਂ ਕਿਤੋਂ ਹੋਰ ਤੁਹਾਡੇ ਤੋਂ ਨਾ ਤੁਹਾਡੀ ਜੇਬ 'ਚੋਂ ਲੈ ਕੇ ਉਹ ਪੈਸੇ ਲੈ ਲੈਣਗੇ ਜੀ, ਰਾਈਟ। ਸੋ ਪਹਿਲੇ ਪੂਰਾ ਕੰਟਰੈਕਟ ਪੜ੍ਹ ਲੈਣਾ, ਜਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਮੈਂ ਯੂਜਲੀ ਜਿਹੜੇ ਵੀ ਸਾਡੇ ਆਪਣੇ ਹੈਗੇ ਨੇ ਉਹਨਾਂ ਨਾਲ ਬੈਠ ਕੇ ਪੂਰਾ ਕੰਟਰੈਕਟ ਦੇ ਉੱਤੇ ਮੈਂ ਕਹਿੰਦਾ ਇਹ ਹੈਗਾ ਵੇ, ਇਹ ਹੈਗਾ ਵੇ। ਹੁਣ ਡਿਫਾਲਟ ਵੀ ਜਿਹੜੇ ਹੈਗੇ ਨੇ, ਜੇ ਤੁਹਾਡਾ ਚੈੱਕ ਬ੍ਰੋਕਰ ਸਾਨੂੰ ਨਹੀਂ ਭੇਜਦਾ ਜੀ, ਰਾਈਟ, ਜਾਂ ਕੰਪਨੀ ਨੂੰ ਨਹੀਂ ਭੇਜਦਾ, ਉਹ ਤੁਹਾਨੂੰ ਭੇਜ ਦਿੰਦਾ, ਅਤੇ ਤੁਸੀਂ ਐਕਸੀਡੈਂਟਲੀ ਅਚਾਨਕ ਉਹ ਆਪਣੇ ਉਹਦੇ 'ਚ ਪਾ ਦਿੰਦੇ ਹੋ ਬੈਂਕ ਅਕਾਊਂਟ ਵਿੱਚ ਜੀ, ਉਹਦਾ ਵੀ 5% ਉਹ ਹੈਗਾ ਵੇ, ਪੈਨਲਟੀ ਹੈਗੀ ਹੈ। ਅੱਛਾ, ਉਹਦੀ ਵੀ ਪੈਨਲਟੀ ਹੈ? ਹਾਂਜੀ। ਅਤੇ ਕਈ ਜਾਣ ਬੁੱਝ ਕੇ ਵੀ ਕਰਨ ਦੇ ਇੱਦਾਂ ਜਾਂ? ਹਾਂਜੀ ਬਿਲਕੁਲ। ਹੁਣ ਕਹਿੰਦੇ ਪਤਾ ਨਹੀਂ ਲੱਗਿਆ, ਹਾਂਜੀ ਕੱਲ੍ਹ ਐਕਚੁਲੀ ਸਾਡੇ ਕੋਲ ਇੱਕ ਕਲਾਇੰਟ ਹੈਗਾ ਵੇ ਜੀ, ਬ੍ਰੋਕਰ ਦੇ ਕੋਲ ਸਾਡਾ NOA ਹੈਗਾ, NOA ਦਾ ਨਾਂ ਨੋਟਿਸ ਆਫ ਅਸਾਈਨਮੈਂਟ ਹੈ, ਉਹ ਇੱਕ ਪੇਪਰ ਹੈਗਾ ਜੋ ਦਸਤਾਵੇਜ਼ ਬ੍ਰੋਕਰ ਨੂੰ ਕਿ ਚੈੱਕ ਕਿੱਥੇ ਭੇਜੀਦਾ ਜੀ, ਰਾਈਟ, ਤੁਹਾਡਾ ਫੈਕਟਰਿੰਗ ਕੰਪਨੀ ਕਿਹੜੀ ਹੈ। ਉਹ ਬ੍ਰੋਕਰ ਕੰਪਸ ਨੂੰ ਉਹਨਾਂ ਨੇ ਚੈੱਕ ਭੇਜਿਆ, ਪਿੱਛੋਂ ਚੈੱਕ ਕੈਂਸਲ ਕਰ ਦਿੱਤਾ, ਫਿਰ ਉਹਨਾਂ ਨੇ ਦੂਜੀ ਫੈਕਟਰਿੰਗ ਕੰਪਨੀ ਨੂੰ ਭੇਜ ਦਿੱਤਾ ਜੀ, ਉੱਥੇ ਕੈਂਸਲ ਕਰ ਦਿੱਤਾ, ਅਤੇ ਫਿਰ ਅਕਾਊਂਟ ਉਹਦੇ ਵਿੱਚ ਪਾ ਦਿੱਤਾ ਜਿਹੜੀ ਕੰਪਨੀ ਦੇ ਅਕਾਊਂਟ ਦੇ ਵਿੱਚ ਜੀ, ਹੈ ਨਾ। ਕੰਪਨੀ ਵਾਲੇ ਨੇ ਤਾਂ ਚੈੱਕ ਮਿਲ ਗਿਆ, ਪਹਿਲੇ ਤਾਂ ਉਹਨੇ ਕਿਹਾ ਦੇਖੋ ਸਾਨੂੰ ਪੈਸੇ ਚਾਹੀਦੇ ਨੇ, ਇਹਨਾਂ ਨੇ ਡਿਲੇ ਕਰ ਦਿੱਤੇ ਨੇ। ਸੋ ਨੈਚੁਰਲੀ ਕੀ ਕਰਨਗੇ, ਜਮ੍ਹਾਂ ਕਰਾ ਕੇ ਜਿੱਥੇ ਖਰਚੇ ਕਰਨੇ ਨੇ ਉਹ ਖਰਚੇ ਕਰ ਦੇਣਗੇ ਜੀ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਹੁਣ ਉਹਨਾਂ ਨੇ ਜਮ੍ਹਾਂ ਕਰਾ ਦਿੱਤਾ, ਉਹਨਾਂ ਨੇ ਡਿਫਾਲਟ ਕਰ ਲਿਆ। ਸੋ ਜੋ ਵੀ ਸੀਗਾ, ਜਿੰਨਾ ਵੀ ਉਹ ਚੈੱਕ ਸੀਗਾ, ਉਹਦਾ 5%, ਇੱਕ ਤਾਂ ਫੈਕਟਰਿੰਗ ਕੰਪਨੀ ਡਿਫਾਲਟ ਵਿੱਚ ਜੀ, ਰਾਈਟ, ਇੱਕ ਤਾਂ ਜਿਹੜਾ ਉਹਨਾਂ ਨੇ ਚੈੱਕ ਕੈਂਸਲ ਕੀਤਾ ਉਹਦਾ ਵੀ ਪੈਸਾ ਦੇਣਾ। ਸੋ ਜਿਹੜੇ ਹੈਗੇ ਨੇ ਨਾ ਛੋਟੀਆਂ ਚੀਜ਼ਾਂ ਜਿਹੜੀਆਂ ਬ੍ਰੋਕਰ ਕਰਦੀਆਂ ਨੇ, ਇੱਕ ਤਾਂ ਆਪਣਾ ਜਿਹੜਾ ਟਾਈਮ ਹੈ ਉਹ ਲੈਂਥਨ ਕਰਨ ਲਈ ਜੀ, ਰਾਈਟ, ਕਿਉਂਕਿ ਉਹਨਾਂ ਨੇ ਵੀ ਪੈਸਾ ਦੇਣਾ ਪੈਂਦਾ ਤੁਹਾਨੂੰ ਜੀ, ਰਾਈਟ, ਅਤੇ ਉਹਨਾਂ ਨੂੰ ਪਤਾ ਜੇ ਉਹਨਾਂ ਨੇ ਨਹੀਂ ਦਿੱਤਾ ਤਾਂ ਉਹਨਾਂ ਦਾ ਜਿਹੜਾ ਸ਼ੋਰਟੀ ਬਾਂਡ ਹੈ ਅਸੀਂ ਉਹ ਕਲੈਕਸ਼ਨਸ ਵਿੱਚ ਪਾ ਦਾਂਗੇ, ਕਿਉਂਕਿ ਕੰਪਸ ਜਿਹੜੀ ਹੈਗੀ ਉਹਨਾਂ ਕੋਲ ਇੱਕ ਸੈਪਰੇਟ ਕਲੈਕਸ਼ਨਸ ਡਿਵੀਜ਼ਨ ਵੀ ਹੈ ਨਾ ਜੀ, ਕਈ ਫੈਕਟਰਿੰਗ ਕੰਪਨੀਆਂ ਦੇ ਕੋਲ ਕਲੈਕਸ਼ਨਸ ਨਹੀਂ ਹੈਗੀ ਜੀ। ਸੋ ਇੱਕ ਕੰਪਨੀ ਸੀਗੀ, ਨਾਂ ਨਹੀਂ ਲੈਂਦਾ, ਸਾਡੇ ਸੱਜਣਾਂ ਨੂੰ ਪਤਾ ਹੋਏਗਾ, ਉਹ ਦਿੰਦੇ ਨੇ ਚੀਪ ਰੇਟ, ਪਰ ਉਹ ਕਹਿੰਦੇ ਤੁਸੀਂ ਆਪੇ ਕਲੈਕਟ ਕਰੋ। ਕਿਹਦੇ ਕੋਲ ਟਾਈਮ ਹੋਇਆ ਆਪੇ ਕਲੈਕਟ ਕਰਨ ਦਾ, ਕਿ ਹਰ ਬ੍ਰੋਕਰ ਦੇ ਪਿੱਛੇ ਹਰ ਇੱਕ ਇਨਵੋਇਸ ਦੇ ਪਿੱਛੇ ਕਹਿਣ ਕਿ ਤੁਸੀਂ ਸਾਨੂੰ ਭੇਜ ਦਿਉ ਪੈਸੇ, ਭੇਜ ਦਿਉ 2-2-3-3 ਵਾਰੀ ਦਿਨ ਦੇ ਵਿੱਚ ਜੀ ਜੀ, ਰਾਈਟ। ਸੋ ਕਈ ਚੀਜ਼ਾਂ ਹੈਗੀਆਂ ਨੇ ਜਿਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ, ਇੱਕ ਤਾਂ ਉਹ ਕੰਪਨੀ ਕੋਲ ਕਲੈਕਸ਼ਨਸ ਹੈਗੀ ਹੈ, ਕਲੈਕਸ਼ਨਸ ਟੀਮ ਹੈਗੀ ਹੈ, ਕਿੰਨੀ ਵੱਡੀ ਹੈ ਉਹ, ਬਸ 8 ਤੋਂ ਲੈ ਕੇ 7 ਵਜੇ ਤੱਕ ਕੰਮ ਕਰਦੀ ਹੈ ਜਾਂ 24 ਘੰਟੇ ਕੰਮ ਕਰਦੀ? ਬਿਲਕੁਲ, ਇਹ ਵੀ ਬਹੁਤ ਹੋਏਗਾ ਵੇ ਜੀ, ਅਤੇ ਹਾਂਜੀ ਹਾਂਜੀ, ਕਦੀ ਕਦੀ ਜਿਹੜਾ ਰੇਟ ਹੈਗਾ ਨਾ ਉਹ ਚੀਪ ਕਿਉਂ ਹੈਗਾ ਵੇ, ਕਿਉਂਕਿ ਉਹਦੀ ਜਿਹੜੀ ਸਰਵਿਸ ਹੈ ਨਾ ਉਹ ਚੀਪ ਸਰਵਿਸ ਤੁਹਾਨੂੰ ਮਿਲੇਗੀ, ਸਰਵਿਸ ਵੀ ਚੀਪ ਮਿਲੇਗੀ, ਰੇਟ ਚੀਪ ਜੀ। ਐਦਵਿੰਦਰ ਜੀ, ਇੱਕ ਬ੍ਰੇਕ ਲੈਣੀ ਪਏਗੀ, ਬ੍ਰੇਕ ਤੋਂ ਬਾਅਦ ਫਿਰ ਅਸੀਂ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਾਂਗੇ, ਤੁਹਾਡੇ ਨਾਲ ਹੋਰ ਵੀ ਬਹੁਤ ਸਾਰੀ ਜਾਣਕਾਰੀ ਹਾਸਲ ਕਰਨੀ ਹੈ। ਸਾਡੇ ਦਰਸ਼ਕ ਵੀ ਜਿਹੜੇ ਜੁੜੇ ਰਹੋ ਜੀ, ਦਵਿੰਦਰ ਸਿੰਘ ਜੀ ਕੋਈ ਸਵਾਲ ਹੋਵੇ ਨਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਕਰ ਸਕਦੇ ਹੋ, ਅਤੇ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਹਾਜ਼ਰ ਹਾਂ ਜੀ, ਮੈਂ ਜਗਤਾਰ ਸਿੰਘ ਜੱਗੀ, ਕੰਪਸ ਫੰਡਿੰਗ ਸਲਿਊਸ਼ਨ ਦਾ ਪ੍ਰੋਗਰਾਮ ਲੈ ਕੇ ਨੰਬਰ ਸਕਰੀਨ 'ਤੇ ਆ ਰਿਹਾ। ਕੋਈ ਵੀ ਜਾਣਕਾਰੀ ਚਾਹੁੰਦੇ ਹੋ ਪੰਜਾਬੀ ਦੇ ਵਿੱਚ, ਤੁਹਾਨੂੰ ਸਾਰੀ ਜਾਣਕਾਰੀ ਇਹ ਮਿਲੇਗੀ। ਅਤੇ ਦਵਿੰਦਰ ਸਿੰਘ ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਹੈ ਅਗਲੀ ਕਰਦੇ ਹਾਂ।
ਜਤਵਿੰਦਰ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ। ਔਰ ਗੱਲਾਂਬਾਤ ਇਸ ਤਰ੍ਹਾਂ ਬੜਾ ਵਧੀਆ ਚੱਲ ਰਿਹਾ ਸੀ। ਕੰਪਸ ਦੀ ਗੱਲ ਨਵੀਂ ਹਰ ਵਾਰੀ ਗੱਲ ਕਰਦੇ ਕੋਈ ਨਾ, ਕੰਪਸ ਦੀ ਕੰਪਨੀ ਜਿਹੜੀ ਅਲੱਗ ਲੈ ਗਈ ਆ, ਬੜੀਆਂ ਬਰੀਕੀਆਂ ਬੜੀਆਂ ਘੁੰਡੀਆਂ ਤੁਸੀਂ ਦੱਸੀਆਂ ਹੈਗੀਆਂ ਇਸ ਮਾਮਲੇ ਜਿਹਨਾਂ ਧਿਆਨ ਰੱਖਣ ਦੀ ਲੋੜ ਹੈਗੀ ਆ। ਅਸੀਂ ਹੁਣ ਗੱਲ ਕਰਾਂਗੇ ਕੰਪਸ ਜਿਹੜੀ ਅਸੀਂ ਕੀਤੀ ਨਹੀਂ ਹੁਣ ਤੱਕ, ਸ਼ਾਇਦ ਉਦੋਂ ਥੋੜ੍ਹੀ ਜਿਹੀ ਕੀਤੀ ਸੀ ਜਿਹੜਾ ਪ੍ਰੋਗਰਾਮ ਅਸੀਂ ਤੁਹਾਡੇ ਉੱਥੇ ਕੀਤਾ ਸੀ। ਹਾਂਜੀ ਹਾਂਜੀ। ਅਤੇ ਤੁਹਾਡਾ ਕੰਪਸ ਟ੍ਰੇਲਰ ਵਗੈਰਾ ਜਾਂ ਟਰੱਕਿੰਗ ਵਗੈਰਾ ਦਾ ਬਹੁਤ ਵੱਡੇ ਪੱਧਰ 'ਤੇ ਕਾਰੋਬਾਰ ਹੈਗਾ ਜਿਹਦਾ ਅਸੀਂ ਕਦੇ ਜ਼ਿਕਰ ਹੀ ਨਹੀਂ ਕੀਤਾ, ਤਾਂ ਉਹ ਕੀ ਹੈ? ਉਹ ਸਾਡੇ ਕੋਲ ਦੇਖੋ ਸਾਡੇ ਕੋਲ ਹਰ ਹੱਲ ਹੈਗਾ ਵੇ, ਏ ਟੂ ਲੈ ਕੇ ਜ਼ੀ ਟੱਕ, ਜ਼ੈਡ ਟੱਕ, ਹੈ ਨਾ ਜੀ। ਅਸੀਂ ਸੋਫਟ ਐਸਿਟਸ ਵਿੱਚ ਵੀ ਹੈਗੇ ਆ, ਫਿਊਲ ਫੈਕਟਰਿੰਗ, ਇੰਸ਼ੋਰੈਂਸ, ਇਹੋ ਜਿਹੇ ਕੰਮ, ਰਾਈਟ ਜੀ। ਅਤੇ ਹਾਰਡ ਐਸਿਟਸ ਜਿਹਨੂੰ ਕਹਿੰਦੇ ਨੇ, ਹਾਰਡ ਐਸਿਟਸ ਉਹ ਹੋਏ ਜਿਹਨਾਂ ਨੂੰ ਤੁਸੀਂ ਹੱਥ ਲਗਾ ਸਕਦੇ ਹੋ, ਟ੍ਰੇਲਰ ਲੀਸਿੰਗ, ਟਰੱਕ ਰੈਂਟਲ ਜੀ, ਟਰੱਕ ਪਰਚੇਸ ਵੀ ਕਰਨਾ ਹੋਏ ਅਸੀਂ ਕਰਦੇ ਹਾਂ। ਸਗੋਂ ਜਿਹੜਾ ਕੰਪਸ ਜਦੋਂ ਸ਼ੁਰੂ ਹੋਇਆ ਸੀ ਨਾ, ਰੋਏ ਨੇ ਜਦੋਂ ਸ਼ੁਰੂ ਕੀਤਾ ਜੀ, ਉਹ ਟਰੱਕ ਸੇਲਸ ਅਤੇ ਟਰੱਕ ਰੈਂਟਲ ਦੇ ਉੱਤੇ ਸ਼ੁਰੂ ਕੀਤਾ ਪਹਿਲਾਂ, ਮਤਲਬ ਸ਼ੁਰੂਆਤ ਉਦੋਂ ਕੀਤੀ। ਹਾਂਜੀ। ਅਤੇ ਕੰਪਸ ਫੰਡਿੰਗ ਵਾਲਾ ਹੀ ਬਾਅਦ ਦੇ ਵਿੱਚ ਬਣਿਆ, ਅਰੀਨਾ ਵੀ ਬਾਅਦ ਦੇ ਵਿੱਚ ਬਣਿਆ, ਉਹ ਬਾਅਦ 'ਚ ਬਣਿਆ। ਹਾਂਜੀ ਜੀ ਜੀ। ਅਤੇ ਇਹਦੇ 'ਚ ਸੇਲ ਦੀ ਅਗਰ ਅਸੀਂ ਗੱਲ ਕਰੀਏ, ਟਰੱਕ ਟ੍ਰੇਲਰ ਸੇਲ ਦੀ, ਅਤੇ ਇਹ ਤੁਸੀਂ ਕਿੰਨੇ ਕੁ ਏਰੀਏ 'ਚ ਕਿੱਥੋਂ ਕਿੱਥੋਂ ਤੱਕ ਲੋਕ ਤੁਹਾਡੇ ਕੋਲ ਟਰੱਕ ਲੈ ਸਕਦੇ ਨੇ, ਟ੍ਰੇਲਰ ਲੈ ਸਕਦੇ ਨੇ? ਦੇਖੋ ਕਈ ਦੂਰੋਂ ਦੂਰੋਂ ਤੱਕ ਆਏ ਨੇ, ਸ਼ਿਕਾਗੋ ਵੀ, ਅਤੇ ਸਾਡੇ ਕੋਲ ਟਰੱਕ ਸੇਲਸ ਅਤੇ ਰੈਂਟਲ ਹਰ ਕਈ ਜਗ੍ਹਾ 'ਚ ਨੇ, ਫਲੋਰਿਡਾ 'ਚ ਵੀ ਹੈਗੇ ਨੇ, ਮਿਸ਼ੀਗਨ 'ਚ ਵੀ ਨੇ, ਟੈਨੇਸੀ ਦੇ ਵਿੱਚ, ਕਿੰਟਕੀ 'ਚ, ਇੱਥੇ ਆਪਣੇ ਬਲੂਮਿੰਗਟਨ ਕੈਲੀਫੋਰਨੀਆ 'ਚ ਵੀ ਨੇ। ਸੋ ਕਈ ਜਗ੍ਹਾ 'ਤੇ, ਅਤੇ ਜੇ ਤੁਸੀਂ ਨਹੀਂ ਪਹੁੰਚ ਸਕਦੇ, ਰਾਈਟ, ਇੱਕ ਵਾਰੀ ਆ ਕੇ ਦੇਖ ਲਓ, ਆਪਣਾ ਟਰੱਕ ਚੂਜ਼ ਕਰ ਲਓ, ਚੁਣ ਲਓ ਜੀ, ਅਤੇ ਅਸੀਂ ਤੁਹਾਡਾ ਟਰੱਕ ਉੱਥੇ ਪਹੁੰਚਾ ਸਕਦੇ ਹਾਂ ਜਿੱਥੇ ਵੀ ਹੋਣੀ ਹੈ, ਜਿੱਥੇ ਵੀ ਹੋ ਤੁਸੀਂ। ਹਾਂਜੀ, ਇਹ ਵੀ ਵਧੀਆ, ਬਹੁਤ ਵੱਡੀ ਫੈਸਿਲਿਟੀ ਹੈਗੀ ਹੈ ਜੀ। ਅਤੇ ਇਹ ਜਦੋਂ ਤੁਸੀਂ ਕਹਿੰਦੇ ਵੀ ਟਰੈਕਿੰਗ ਦਾ ਫਿਰ ਸ਼ੁਰੂ ਕੀਤਾ, ਤੁਸੀਂ ਇਹਨਾਂ ਨਾਲ ਕਦੋਂ ਤੋਂ ਜੁੜੇ ਹੈਗੇ ਕੰਪਸ ਦੇ ਨਾਲ? ਮੈਨੂੰ 2.5 ਸਾਲ ਹੋ ਗਏ ਨੇ, ਅਤੇ ਮੈਂ ਉਹ ਰੋਏ ਜਿਹੜਾ ਸੀਗਾ, ਉਹਨੇ ਹੀ ਮੈਨੂੰ ਆਪਣੇ ਕੰਪਨੀ 'ਚ ਲਿਆ ਦਿਆ। ਐਕਚੁਅਲੀ ਉਹਨੇ ਮੈਨੂੰ ਕਾਲ ਕੀਤੀ, ਉਹ ਕਹਿੰਦਾ ਤੂੰ ਮੇਰੇ ਲਈ ਆ, ਮੇਰੇ ਲਈ ਕੰਮ ਕਰ। ਮੈਂ ਕਿਹਾ ਜੀ ਮੈਂ ਨਹੀਂ ਕੰਮ ਕਰਨਾ, ਕਿਉਂਕਿ ਮੇਰਾ ਜਿਹੜਾ ਬੈਕਗ੍ਰਾਊਂਡ ਹੈ ਉਹ ਟਰੈਕਿੰਗ ਵਿੱਚ ਨਹੀਂ ਹੈਗਾ, ਰਾਈਟ। ਪਰ ਦੇਖੋ ਉਹ ਹੀ ਵਾਜ਼ ਵੈਰੀ ਐਡਮੈਂਟ, ਰਾਈਟ, ਮੇਰੇ ਪਿੱਛੇ ਪੈ ਗਿਆ, ਕਿ ਤੂੰ ਜਸਟ ਇੱਕ ਵਾਰੀ ਆ ਜਾ। ਮੈਂ ਗਿਆ, ਮੈਂ ਕਿਹਾ ਚਲੋ ਦੇਖੀਏ, ਦਫ਼ਤਰ ਦੇਖਾ ਹੀ ਹੈ, ਉੱਥੇ ਉਹਨੇ ਥੋੜ੍ਹਾ ਜਿਹਾ ਸਮਝਾਇਆ, ਦਿਖਾਇਆ, ਮੈਂ ਕਿਹਾ ਚਲੋ ਦੇਖਦੇ ਹਾਂ ਕੀ ਹੁੰਦਾ ਵੇ। ਅਤੇ ਹੁਣ 2.5 ਸਾਲ ਬਾਅਦ ਮੈਂ ਇੱਥੇ ਹੈਗਾ ਵਾ, ਕਿਉਂਕਿ ਦੇਖੋ ਮੈਨੂੰ ਇਹ ਪਤਾ ਲੱਗਿਆ ਕਿ ਇਹ ਬਸ ਟਰੱਕਿੰਗ ਜਿਹੜਾ ਬਿਜ਼ਨਸ ਹੈ ਨਾ, ਬਸ ਬਿਜ਼ਨਸ ਨਹੀਂ ਹੈਗਾ, ਇਹ ਇੱਕ ਹੈਗਾ ਵੇ, ਇੱਕ ਇੱਕ ਰਸਤਾ ਹੈਗਾ ਕਿ ਮੈਂ ਆਪਣੀ ਜਿਹੜੀ ਕਮਿਊਨਿਟੀ ਹੈ ਉਹਨਾਂ ਦੀ ਸੇਵਾ ਕਰ ਸਕਾਂ ਜੀ, ਬਿਲਕੁਲ। ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਹੈ ਜੋ ਆਉਂਦੀ ਹੈ ਪੰਜਾਬ ਤੋਂ ਆਉਂਦੀ ਹੈ, ਜਾਂ ਇੱਥੋਂ ਹੀ ਜੇ ਜੰਮੇ ਪੱਲੇ ਹੋਣ, ਕਈ ਚੀਜ਼ਾਂ ਉਹ ਜਾਣਦੇ ਨਹੀਂ ਨੇ। ਜਿਵੇਂ ਹੁਣ ਲੀਗਲ ਐਸਪੈਕਟ ਹੋਇਆ, ਮੈਂ ਕੋਈ ਅਟਰਨੀ ਤਾਂ ਨਹੀਂ ਆ, ਪਰ ਜਿਹੜੇ ਕੰਟਰੈਕਟ ਅਸੀਂ ਰੋਜ਼ ਪੜ੍ਹਦੇ ਆ, ਜਾਂ ਹੋਰ ਫੈਕਟਰਿੰਗ ਕੰਪਨੀਆਂ ਦੀਆਂ ਕੰਟਰੈਕਟ ਅਸੀਂ ਪੜ੍ਹਦੇ ਹਾਂ, ਸਾਨੂੰ ਪਤਾ ਕਿ ਕਿਹੜੀਆਂ ਚਲਾਕੀਆਂ ਕਿੱਥੇ ਚੱਲਦੀਆਂ ਨੇ ਜੀ, ਅਤੇ ਆਮ ਤੌਰ 'ਤੇ ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ। ਸੋ ਇਹ ਹੁਣ ਸਾਡੀ ਸੇਵਾ ਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਕਿਵੇਂ ਤੁਸੀਂ ਬਚੋ, ਅਤੇ ਬਚਣ ਦੇ ਨਾਲ ਤਾਂ ਤੁਸੀਂ ਸਾਡੇ ਨਾਲ ਹੀ ਆਓ। ਆਈ ਮੀਨ, ਖੁਸ਼ੀ ਦੀ ਗੱਲ ਤਾਂ ਇਹ ਵੇ ਕਿ ਤੁਸੀਂ ਆਪਣੇ ਜਿਹੜੇ ਹੈਗੇ ਨੇ ਆਪਣੇ ਇਹਦੇ ਨਾਲ ਹੀ ਕੰਮ ਕਰੋ ਜੀ, ਹੈ ਨਾ। ਅਤੇ ਇਹਦੇ 'ਚ ਕਦੇ ਕੋਈ ਲੀਗਲ ਵੀ ਪ੍ਰੋਬਲਮ ਆਈ ਹੈ ਤੁਹਾਨੂੰ, ਜਿਵੇਂ ਤੁਸੀਂ ਕਿਸੇ ਨਾਲ ਫੈਕਟਰਿੰਗ ਕਰ ਲਈ ਹੋਵੇ, ਉਸ ਤੋਂ ਬਾਅਦ ਜਿੱਥੋਂ ਪੈਸੇ ਲੈਣੇ ਆ, ਅਤੇ ਇਹਦੇ ਵਾਸਤੇ ਲੀਗਲੀ ਤੁਸੀਂ ਮਜ਼ਬੂਤ ਹੁੰਦੇ ਹੋ ਜਾਂ ਕਿਵੇਂ ਕਰਦੇ ਹੋ ਫਿਰ ਜੇ ਬਾਈ ਚਾਂਸ ਐਸੀ ਪ੍ਰੋਬਲਮ ਆਉਂਦੀ ਹੈ? ਦੇਖੋ ਕੰਪਸ ਦੀ ਜਿਹੜੀ ਹੈਗੀ ਹੈ ਨਾ, ਉਹਨਾਂ ਦੀ ਆਪਣੀ ਲੀਗਲ ਡਿਵੀਜ਼ਨ ਹੈਗੀ ਹੈ ਜੀ। ਆਮ ਤੌਰ 'ਤੇ ਜਿਹੜੀ ਕੰਪਨੀ ਹੁੰਦੀ ਹੈ, ਟਰੱਕਿੰਗ ਕੰਪਨੀ, ਉਹਨਾਂ ਦੇ ਕੋਲ ਆਪਣੇ ਅਟਰਨੀਜ਼ ਹੁੰਦੇ ਨੇ। ਜੇ ਕੋਈ ਬ੍ਰੋਕਰ ਅਤੇ ਉਹਨਾਂ ਦੇ ਨਾਲ ਕੋਈ ਖਟ ਹੋ ਜਾਏ, ਅਤੇ ਉਹ ਆਪਣੇ ਅਟਰਨੀਜ਼ ਉਹਨਾਂ ਦੇ ਪਿੱਛੇ ਪਾ ਦਿੰਦੇ ਨੇ। ਪਰ ਜੇ ਕੁਛ ਕਿਸੇ ਚੀਜ਼ ਦੀ ਵੀ ਹੈਲਪ ਵੀ ਚਾਹੀਦੀ ਹੋਏ, ਰਾਈਟ, ਸਾਡੀ ਇੱਕ ਅਟਰਨੀ ਹੈਗੀ ਜਨਰਲ ਕਾਉਂਸਲ ਅਰਲੀਸੀਆ, ਬਹੁਤ ਚੰਗੀ ਹੈਗੀ ਹੈ, ਬਹੁਤ ਤਕੜੀ ਹੈਗੀ ਹੈ ਇਸ ਮਾਮਲਿਆਂ ਦੇ ਉੱਤੇ। ਉਹ ਵੀ ਮੈਂ ਉਹਦੇ ਆਫਿਸ 'ਤੇ ਕਦੀ ਵੀ ਜਾ ਸਕਦਾ, ਜਾਂ ਨੰਬਰ ਮਿਲਾ ਕੇ ਨਾ ਉਹਨੂੰ ਕਹਿ ਸਕਦਾ, ਦੇਖੋ ਇਹ ਗੱਲ ਹੈ, ਤੁਸੀਂ ਕੀ ਕਹਿੰਦੇ ਹੋ, ਕੀ ਸਲਿਊਸ਼ਨ, ਕਿਵੇਂ ਅਸੀਂ ਕੋਈ ਸਲਿਊਸ਼ਨ ਲੱਭ ਸਕੀਏ। ਉਹ ਜਿਹੜੀ ਹੈਗੀ ਉਹਨੂੰ ਪਤਾ ਵੇ, ਏ ਟੂ ਜ਼ੀ ਸਾਰਾ ਪਤਾ ਵੇ, ਉਹ ਦੱਸ ਦਿੰਦੀ ਹੈ ਜੀ। ਅੱਗੇ ਅਸੀਂ ਤੁਹਾਨੂੰ ਕਹਿ ਸਕਦੇ ਕਿ ਦੇਖੋ ਇਹ ਲੀਗਲ ਐਡਵਾਈਸ ਨਹੀਂ ਹੈ, ਪਰ ਤੁਸੀਂ ਇਸ ਤਰਫ ਵੀ ਜਾ ਸਕਦੇ ਹੋ, ਜਾਂ ਇਸ ਤਰਫ ਵੀ ਜਾ ਸਕਦੇ ਹੋ ਤੁਸੀਂ ਆਪਣੇ ਅਟਰਨੀ ਨੂੰ ਜੀ ਕੰਸਲਟ ਕਰਕੇ। ਪਰ ਉਹ ਹੈਗਾ ਨਾ ਕਿ ਜਦੋਂ ਤੁਸੀਂ ਕਿਸੇ ਦੇ ਸਾਹਮਣੇ ਆਪਸ਼ਨਸ ਰੱਖ ਦਿਉ, ਰਾਈਟ, ਫਿਰ ਉਹ ਬੰਦਾ ਫਸਿਆ ਨਹੀਂ ਰਹਿੰਦਾ, ਉਹਨੂੰ ਪਤਾ ਹੈ ਮੈਂ ਇੰਜ ਮਨੂਵਰ ਕਰ ਲਾ, ਜਾਂ ਇੱਧਰ ਨੂੰ ਮੁੜ ਜਾ, ਜਾਂ ਸੋ ਇਹ ਚੀਜ਼ ਦਾ ਫਰਕ ਹੈਗਾ ਜੀ। ਪਰ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਹੋਣੀ ਆ ਮਕਸਰ, ਕਿਉਂਕਿ ਕਈ ਲੋਕਾਂ ਦਾ ਆਪੋ ਆਪਣਾ ਸੁਭਾਅ ਹੁੰਦਾ, ਕਈਆਂ ਦਾ
ਜਾਣ ਬੁੱਝ ਕੇ ਹੁੰਦਾ ਖਰਾਬ ਕਰਨ ਦਾ, ਕਈਆਂ ਦਾ ਇਹ ਸੁਭਾਅ ਹੁੰਦਾ ਵੀ ਜਾਣ ਬੁੱਝ ਕੇ ਸਾਨੂੰ ਐਕਸਟਰਾ ਫਾਇਦਾ ਮਿਲ ਜੇ, ਐਕਸਟਰਾ ਪੈਸੇ ਆ ਜਾਣ। ਸੋ ਇਸ ਤਰ੍ਹਾਂ ਹੋ ਜਾਂਦਾ ਹੋਣਾ ਕਦੇ ਕਦੇ? ਦੇਖੋ ਜਿੱਥੇ ਪੈਸੇ ਹੈਗੇ ਨੇ ਨਾ, ਜਿੱਥੇ ਜ਼ਿਆਦਾ ਵੀ ਪੈਸੇ ਹੁੰਦੇ ਨੇ ਉੱਥੇ ਕੋਈ ਨਾ ਕੋਈ ਚੀਜ਼ ਨਿਕਲ ਆਉਂਦੀ ਹੈ। ਹੁਣ ਬ੍ਰੋਕਰ ਕੋਈ ਨਾ ਕੋਈ ਸ਼ਰਾਰਤ ਕਰ ਜਾਂਦਾ ਵੇ ਜੀ, ਡਰਾਈਵਰ ਵੀ ਕਦੀ ਕਦੀ ਸ਼ਰਾਰਤ ਕਰ ਜਾਂਦਾ ਵੇ, ਰਾਈਟ। ਸੋ ਜਿਹੜਾ ਓਨਰ ਹੈਗਾ ਵੇ ਉਹਨੂੰ ਥੋੜ੍ਹਾ ਜਿਹਾ ਬਚ ਕੇ ਰਹਿਣਾ ਪੈਂਦਾ ਵੇ ਹਰ ਮਾਮਲੇ ਤੋਂ, ਕਿਉਂਕਿ ਟਰੈਕਿੰਗ ਦੇ ਵਿੱਚ ਪੈਸਾ ਬਹੁਤ ਹੈਗਾ ਵੇ ਜੀ। ਕਹਿੰਦੇ ਨੇ ਜਿਹੜੇ ਪੈਸੇ ਦੇ ਲਾਲਚ ਵਿੱਚ ਵੀ ਕਈ ਨਾ ਵਧੀਆ ਚੀਜ਼ਾਂ ਕਰ ਦਿੰਦੇ ਨੇ। ਜਿੱਥੇ ਪੈਸਾ ਆ ਗਿਆ ਉੱਥੇ ਲਾਲਚ ਆਉਣਾ ਆਮ ਗੱਲ ਹੈਗੀ ਹੈ। ਇਹ ਪਰਿਵਾਰਾਂ ਦੇ ਵਿੱਚ ਆ ਜਾਂਦਾ, ਚਲੋ ਕੰਮਾਂ ਕਾਰਾਂ ਦੇ ਵਿੱਚ ਤਾਂ ਆਉਣਾ ਹੀ ਆਉਣਾ, ਪਰਿਵਾਰਾਂ ਦੇ ਵਿੱਚ ਇਹ ਬੜੀ ਵੱਡੀ ਪ੍ਰੋਬਲਮ ਆ ਜਾਂਦੀ ਹੈ। ਬਿਲਕੁਲ। ਚਲੋ ਅਸੀਂ ਕੈਂਪਸ ਦੀ ਗੱਲ ਕਰ ਰਹੇ ਸੀ, ਤਾਂ ਕੈਂਪਸ ਦੇ ਵਿੱਚ ਜਿਹੜੀਆਂ ਸਰਵਿਸਿਜ਼ ਹੈਗੀਆਂ ਉਹ ਅਕਸਰ ਵੈਸੇ ਤਾਂ ਅਸੀਂ ਦੱਸਦੇ ਰਹੀਦਾ, ਐਡ ਵੀ ਚੱਲਦੀ ਹੈਗੀ ਹੈ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਜੀ ਅਸੀਂ ਉਹ ਜ਼ਰੂਰ ਹਰ ਪ੍ਰੋਗਰਾਮ ਦੇ ਵਿੱਚ ਦੱਸੀਏ, ਕਿਉਂਕਿ ਕਿਸੇ ਨੇ ਪਿਛਲਾ ਪ੍ਰੋਗਰਾਮ ਦੇਖਿਆ ਹੁੰਦਾ, ਕੋਈ ਇਹ ਪ੍ਰੋਗਰਾਮ ਨੂੰ ਪਹਿਲੀ ਵਾਰ ਦੇਖ ਰਿਹਾ ਹੁੰਦਾ, ਇਸ ਕਰਕੇ ਸਾਡਾ ਹਰ ਵਾਰੀ ਜ਼ਿਕਰ ਕਰਨਾ ਬਣਦਾ। ਕੈਂਪਸ ਦੀਆਂ ਸਰਵਿਸਿਜ਼ ਜਿਹੜੀਆਂ ਸਾਰੀਆਂ ਉਹ ਇੱਕ ਵਾਰੀ ਗਿਣਾ ਦੇ ਜੀ। ਦੇਖੋ ਬੜੀਆ ਸਰਵਿਸਿਜ਼ ਨੇ ਏ ਟੂ ਜ਼ੀ, ਮੈਂ ਤਾਂ ਕਹੀ ਜਾਂਦਾ ਵਾ, ਬਟ ਫੈਕਟਰਿੰਗ ਵੀ ਹੈ ਸਾਡੇ ਕੋਲ, ਫਿਊਲ ਕਾਰਡ, ਫਿਊਲ ਡਿਸਕਾਊਂਟਸ ਵੀ ਨੇ ਸਾਡੇ ਕੋਲ ਜੀ, ਇੰਸ਼ੋਰੈਂਸ ਵੀ ਹੈ ਜਿਵੇਂ ਅਸੀਂ ਗੱਲ ਕਰਦੇ ਹਾਂ RRG ਦੇ ਬਾਰੇ ਹਰ ਵਾਰੀ, ਹੋਰ ਹੈਗਾ ਫਾਈਨੈਂਸਿੰਗ, ਇਕੁਇਪਮੈਂਟ ਫਾਈਨੈਂਸਿੰਗ ਦਾ ਵੀ ਅਸੀਂ ਕਰਦੇ ਹਾਂ, ਨਾਲ ਟਰੱਕ ਰੈਂਟਲ, ਟ੍ਰੇਲਰ ਲੀਸਿੰਗ, ਟਰੱਕ ਪਰਚੇਸਿੰਗ ਦਾ ਵੀ ਹੈਗਾ ਵੇ। ਅਤੇ ਦੇਖੋ ਤੁਸੀਂ ਜੇ ਤੁਹਾਨੂੰ ਕੋਈ ਡਿਸਪੈਚਿੰਗ ਦਾ ਵੀ ਚਾਹੀਦਾ ਹੋਏ ਜਾਂ ਕਿਸੇ ਹੋਰ ਚੀਜ਼ ਦੀ ਵੀ ਲੋੜ ਹੈ, ਜੇ ਅਸੀਂ ਉਹ ਕਰਦੇ ਹੋਵਾ ਜਾਂ ਨਾ ਕਰਦੇ ਹੋਵਾ, ਹੈ ਨਾ, ਸਾਡੇ ਕੋਲ ਸਾਡੇ ਕੋਲ ਲਿਸਟ ਹੈਗੀ ਹੈ ਕਿ ਕਿਹਦੇ ਕਿਹਦੇ ਕੋਲ ਤੁਸੀਂ ਜਾਓ ਜੀ, ਰਾਈਟ। ਹੁਣ ਤੁਹਾਨੂੰ ਡੀਕੈਲ ਚਾਹੀਦਾ ਹੋਏ, ਅਸੀਂ ਕਹਾਂਗੇ ਕਿ ਤੁਸੀਂ ਇਹਨਾਂ ਦੇ ਕੋਲ ਡੀਕੈਲ ਬਣਾ ਲਓ ਕਿਉਂਕਿ ਇਹ ਚੰਗੇ ਨੇ, ਰਾਈਟ, ਇਹ ਤੁਹਾਨੂੰ ਜ਼ਿਆਦਾ ਚਾਰਜ ਨਹੀਂ ਕਰਨਗੇ। ਜੇ ਡਿਸਪੈਚਿੰਗ ਚਾਹੀਦੀ ਤੁਸੀਂ ਇਹਨਾਂ ਕੋਲ ਚਲੇ ਜਾਓ, ਰੈਫਰਲ ਤਾਂ ਅਸੀਂ ਬਹੁਤ ਕਰ ਸਕਦੇ ਹਾਂ ਅਤੇ ਰੈਫਰੈਂਸਿਸ ਜ਼ਰੂਰ ਦੇਵਾਂਗੇ, ਪਰ ਸਾਡਾ ਜਿਹੜਾ ਮੇਨ ਕੰਮ ਹੈ ਉਹ ਟਰੱਕਿੰਗ ਦਾ, ਫੈਕਟਰਿੰਗ, ਫਾਈਨੈਂਸਿੰਗ, ਫਿਊਲ, ਇੰਸ਼ੋਰੈਂਸ ਅਤੇ ਜਿਵੇਂ ਹਾਰਡ ਐਸੈਟਸ, ਟਰੱਕਸ ਅਤੇ ਉਹ ਟ੍ਰੇਲਰ ਅਤੇ। ਜਿੱਦਾਂ ਆਪਾਂ ਪ੍ਰੋਗਰਾਮ ਕਰਦੇ ਹਾਂ, ਜਿਵੇਂ ਕੋਈ ਵੀ ਬੰਦਾ ਪਹਿਲਾਂ ਫੈਕਟਰਿੰਗ ਦੇ ਮਾਮਲੇ 'ਚ ਆਪਾਂ ਗੱਲ ਕਰ ਲਈ ਵੀ ਕਿਸੇ ਹੋਰ ਨਾਲ ਜੁੜਿਆ ਅਤੇ ਉਹਨੂੰ ਅਗਰ ਟਰਮੀਨੇਟ ਕਰਨਾ ਉਹਨੇ ਕੰਟਰੈਕਟ, ਤਾਂ ਕਾਫੀ ਸਾਰੀਆਂ ਪ੍ਰੋਬਲਮ ਆ ਸਕਦੀਆਂ। ਹਾਂਜੀ। ਅਤੇ ਦੂਜੀ ਗੱਲ ਆ ਗਈ ਇੰਸ਼ੋਰੈਂਸ ਦੀ ਜਾਂ ਫਿਊਲ ਕਾਰਡ ਦੀ, ਉਹ ਵੀ ਸੇਮ ਪ੍ਰੋਸੀਜਰ ਹੈਗਾ ਜਾਂ ਇੰਸ਼ੋਰੈਂਸ ਕਿਸੇ ਹੋਰ ਨਾਲ ਚੱਲਦੀ ਹੈ? ਕਿਸੇ ਨੇ ਆਪਣਾ ਪ੍ਰੋਗਰਾਮ ਦੇਖਿਆ ਸੁਣਿਆ, ਅਗਲੇ ਸੋਚਿਆ ਮੈਂ ਇੱਧਰ ਸਵਿੱਚ ਕਰ ਲਾਂ, ਅਤੇ ਫਿਊਲ ਕਾਰਡ ਦਾ ਜਿਹੜੀ ਗੱਲ ਕਰਦੇ ਸੀ ਡਿਸਕਾਊਂਟ ਦੀ, ਉਹ ਵੀ ਇੱਦਾਂ ਹੀ ਆ ਕਿ ਜਦੋਂ ਮਰਜ਼ੀ ਇੱਧਰ ਸਵਿੱਚ ਕਰ ਸਕਦੇ, ਨਹੀਂ ਕਰ ਸਕਦੇ? ਦੇਖੋ ਤੁਸੀਂ ਸਵਿੱਚ ਕਰ ਸਕਦੇ ਹੋ ਜੀ। ਜਿਹੜੀ ਇੰਸ਼ੋਰੈਂਸ ਹੈ ਉਹਦਾ ਹੈਗਾ ਵੇ ਕਿ ਜੇ ਤੁਸੀਂ ਕਿਸ ਵਕਤ ਵੀ ਸਵਿੱਚ ਕਰ ਸਕਦੇ ਹੋ, ਉਹਦਾ ਜਿਹੜਾ ਤੁਸੀਂ ਡਾਊਨ ਪੇਮੈਂਟ ਦਿੱਤੀ ਹੁੰਦੀ ਹੈ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ ਕਿ ਕਿੰਨਾ ਕੁ ਤੁਹਾਨੂੰ ਰੀਇੰਬਰਸਮੈਂਟ ਮਿਲੇ ਜਾਂ ਨਾ ਮਿਲੇ, ਉਹਦੇ 'ਚ ਵੀ ਚੱਕਰ ਪੈ ਜਾਂਦਾ ਥੋੜ੍ਹਾ ਜਿਹਾ। ਜਿਹੜੇ ਸਾਡੇ ਇੰਸ਼ੋਰੈਂਸ ਰੈਪ੍ਰਜੈਂਟੇਟਿਵਸ ਨੇ, ਜਿਹੜੇ ਲਾਇਸੈਂਸਡ ਇੰਸ਼ੋਰੈਂਸ ਰੈਪ੍ਰਜੈਂਟੇਟਿਵਸ ਕੰਪਸ ਵਿੱਚ ਨੇ ਨਾ, ਉਹ ਇਸ ਮਾਮਲੇ ਵਿੱਚ ਬਹੁਤ ਚੰਗੇ ਨੇ, ਉਹ ਤੁਹਾਡੇ ਨਾਲ ਬੜੀ ਹੈਲਪ ਕਰਨਗੇ। ਤੁਸੀਂ ਮੈਨੂੰ ਕਾਲ ਕਰ ਦੇਣਾ, ਮੈਂ ਤੁਹਾਨੂੰ ਉਹਨਾਂ ਨਾਲ ਮਿਲਾ ਦਾਂਗਾ, ਅਤੇ ਫਿਰ ਉਸ ਤੋਂ ਬਾਅਦ ਅਸੀਂ ਜਿੰਨੀ ਵੀ ਹੈਲਪ ਕਰ ਸਕਦੇ ਹਾਂ ਜ਼ਰੂਰ ਕਰਾਂਗੇ। ਅਤੇ ਤੁਸੀਂ ਫਿਊਲ ਕਾਰਡ ਦੇ ਬਾਰੇ ਵੀ ਜਿਹੜੇ ਪੁੱਛਦੇ ਪਏ ਹੋ ਜੀ, ਹਾਂ, ਉਹ ਮੰਨ ਲਓ ਇੱਕ ਤਾਂ ਸਵਾਲ ਇਹ ਸੀ ਕਿ ਫਿਊਲ ਕਾਰਡ ਬੰਦਾ ਇੱਕ ਤੋਂ ਵੱਧ ਵੀ ਰੱਖ ਸਕਦਾ ਹੈ? ਬਿਲਕੁਲ। ਅਲੱਗ ਅਲੱਗ ਕੰਪਨੀਆਂ ਦੇ ਵੀ ਰੱਖ ਸਕਦਾ, ਨਹੀਂ ਰੱਖ ਸਕਦਾ ਸੀ? ਜੇ ਮਤਲਬ ਕਿਸੇ ਹੋਰ ਕੰਪਨੀ ਦਾ ਉਹਦੇ ਕੋਲ ਹੈਗਾ ਅਤੇ ਉਹ ਸਵਿੱਚ ਕਰਨਾ ਚਾਹੇ ਤੁਹਾਡੇ ਵਾਲੀ ਕੰਪਨੀ ਦਾ, ਤਾਂ ਉਹਦਾ ਕੀ ਪ੍ਰੋਸੀਜਰ ਹੈ? ਬਿਲਕੁਲ, ਬਸ ਤੁਸੀਂ ਔਰ ਨੰਬਰ ਕਾਲ ਕਰ ਦਿਓ, ਅਤੇ ਅਸੀਂ ਤੁਹਾਡਾ ਜਿਹੜਾ ਹੈਗਾ ਫਿਊਲ ਕਾਰਡ ਐਪਲੀਕੇਸ਼ਨ ਭੇਜ ਦਾਂਗੇ, ਉਹ ਭਰ ਕੇ ਵਾਪਸ ਭੇਜ ਦੇਣਾ। ਤੁਸੀਂ ਜੇ ਤੁਹਾਡੇ ਕੋਲ ਇੱਕ ਫਿਊਲ ਕਾਰਡ ਹੋਏ ਜਾਂ ਤਾਂ ਜੇ ਤੁਹਾਡੇ ਕੋਲ 10 ਫਿਊਲ ਕਾਰਡ ਹੋਣ, ਕੋਈ ਉਹ ਨਹੀਂ ਹੈ, ਕੋਈ ਫਰਕ ਨਹੀਂ ਹੈਗਾ ਵਾ। ਪਰ ਮੋਸਟਲੀ ਜਿਹੜੇ ਹੈਗੇ ਨੇ ਡਰਾਈਵਰ, ਉਹ ਚੂਜ਼ ਕਰਦੇ ਨੇ, ਉਹ ਪ੍ਰੀਫਰ ਕਰਦੇ ਨੇ ਕਿ ਦੋ ਤੋਂ ਜ਼ਿਆਦਾ ਨਾ ਹੋਣ। ਮਤਲਬ ਘੱਟੋ ਘੱਟ ਇੱਕ ਕੰਪਨੀ ਦੇ ਹੋਣ ਤਾਂ ਉਹਨਾਂ ਨੂੰ ਤਾਂ ਹੀ ਫਾਇਦਾ ਹੋਏਗਾ ਨਾ, ਇੱਕ ਕੰਪਨੀ ਦੇ ਜੇ ਤੁਹਾਡੇ ਕੰਪਨੀ ਦੇ ਵੱਧ ਪੈਸੇ ਬਚਦੇ ਨੇ, ਬਿਲਕੁਲ 25-30 ਸੈਂਟ ਪਰ ਗੈਲਨ ਬਚਦੇ ਨੇ, ਅਤੇ ਦੂਜੀ ਕੰਪਨੀ ਦੇ 10 ਵੱਜਦੇ ਨੇ 15 ਵੱਜਦੇ ਨੇ, ਤਾਂ ਉਹਦਾ ਤਾਂ ਨੁਕਸਾਨ ਹੀ ਹੈ ਨਾ ਜੇ ਦੋ ਕੰਪਨੀਆਂ ਦੇ ਵਰਤੂਗਾ। ਆਮ ਤੌਰ 'ਤੇ ਕਈ ਕੰਪਨੀਆਂ ਹੈਗੀਆਂ ਨੇ, ਉਹ ਕਹਿੰਦੇ ਨੇ ਜੇ ਤੁਸੀਂ ਸਾਡੇ ਨਾਲ ਫੈਕਟਰ ਕਰੋਗੇ, ਅਸੀਂ ਤੁਹਾਨੂੰ ਫਿਊਲ ਕਾਰਡ ਦੇਵਾਂਗੇ, ਬਹੁਤ ਚੰਗੀ ਰੇਟ ਦੇਵਾਂਗੇ, 12 ਸੈਂਟ ਪਰ ਗੈਲਨ। ਅੱਛਾ ਜੀ। ਮੈਂ ਕਹਿੰਦਾ ਦੇਖੋ ਤੁਸੀਂ ਸਾਨੂੰ ਕਾਲ ਕਰ ਦਿਓ, ਜਿਹੜਾ ਰੇਟ ਹੈਗਾ ਵੇ ਨਾ, ਉਹ ਮੈਂ ਜਿੰਨਾ ਚੰਗਾ ਰੇਟ ਤੁਹਾਨੂੰ ਦੇ ਸਕਾਂਗਾ ਜ਼ਰੂਰ ਦੇਵਾਂਗਾ, ਅਤੇ ਜਿੰਨੇ ਗੈਲਨ ਤੁਸੀਂ ਯੂਜ਼ ਕਰਦੇ ਰਹੋਗੇ ਉਨਾ ਹੀ ਤੁਹਾਡਾ ਜਿਹੜਾ ਡਿਸਕਾਊਂਟ ਹੈ ਵੱਧਦਾ ਜਾਏਗਾ ਜੀ। ਜੀ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਜੀ, ਬਹੁਤ ਹੀ ਜਾਣਕਾਰੀ ਭਰਪੂਰ ਆਪਣੇ ਐਪੀਸੋਡ ਹੈਗੇ ਆ। ਅਸੀਂ ਹਰ ਪ੍ਰੋਗਰਾਮ ਦੇ ਵਿੱਚ ਵੱਖਰਾ ਵੱਖਰਾ ਕੁਝ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਵੱਖਰੀ ਜਾਣਕਾਰੀ ਜਿਹੜੀ ਫੰਡਿੰਗ ਦੇ ਨਾਲ ਰਿਲੇਟਡ ਹੈਗੀ ਉਹ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਅਤੇ ਤੁਸੀਂ ਆਪਣਾ ਦਵਿੰਦਰ ਸਿੰਘ ਜੀ ਸਾਡੇ ਸਟੂਡੀਓ ਦੇ ਵਿੱਚ ਆਏ, ਕੈਲੀਫੋਰਨੀਆ ਵਾਲੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਨਾਲ ਦੀ ਨਾਲ ਘਰਾਂ ਵਿੱਚ ਬੈਠੇ ਦਰਸ਼ਕ ਜਿਹੜੇ ਨੇ ਉਹਨਾਂ ਨੂੰ ਵੀ ਦੱਸ ਦੇਵਾਂ, ਕੋਈ ਵੀ ਟਰੈਕਿੰਗ ਨਾਲ ਜੁੜੀ ਹੋਈ ਕੋਈ ਵੀ ਫੰਡਿੰਗ ਦੀ ਗੱਲ ਹੈਗੀ ਆ ਤਾਂ ਕਾਲ ਕਰ ਸਕਦੇ ਹੋ। ਨੰਬਰ ਦਵਿੰਦਰ ਸਿੰਘ ਜੀ ਹੁਣਾਂ ਦਾ ਆ ਰਿਹਾ 1888-360-4437।
ਤੇ ਪੰਜਾਬੀ ਦੇ ਵਿੱਚ ਤੁਸੀਂ ਗੱਲ ਕਰਨੀ ਚਾਹੋ ਤਾਂ ਪੰਜਾਬੀ ਦੇ ਵਿੱਚ ਵੀ ਗੱਲ ਕਰ ਸਕਦੇ ਹੋ, ਦਵਿੰਦਰ ਸਿੰਘ ਜੀ ਖੁਦ ਵੀ ਗੱਲ ਕਰ ਸਕਦੇ, ਐਸੀ ਗੱਲ ਨਹੀਂ ਹੈਗੀ। ਅਖੀਰ ਦੇ ਵਿੱਚ ਜਿੱਥੇ ਸਭ ਦਾ ਧੰਨਵਾਦ ਕਰਦੇ ਜੀ, ਤੁਸੀਂ ਕੁਝ ਕਹਿਣ ਲੱਗੇ? ਹਾਂਜੀ, ਜੇ ਤੁਸੀਂ ਪੰਜਾਬੀ ਵਿੱਚ ਗੱਲ ਕਰਨਾ ਚਾਹੋ, ਦੇਖੋ ਸਾਡੇ ਆਪਰੇਸ਼ਨਸ ਟੀਮ ਵਿੱਚ ਵੀ ਪੰਜਾਬੀ ਬੋਲਣ ਵਾਲੇ ਹੈਗੇ ਨੇ, ਮੈਂ ਵੀ ਹੈਗਾ ਵਾ, ਅਤੇ ਹੁਣ ਅਸੀਂ ਦੇਖੋ ਦੋ ਹੋਰ ਅਸੀਂ ਜਿਹੜੇ ਰੈਪ੍ਰਜੈਂਟੇਟਿਵਸ ਨੇ ਮੈਂ ਲੈ ਰਿਹਾ ਵਾ, ਉਹਨਾਂ ਨੂੰ ਦੇਖੋ ਗੁਰੂ ਦੀ ਕਿਰਪਾ ਨਾਲ ਉਹ ਵੀ ਹਾਇਰ ਕਰਕੇ, ਉਹਨਾਂ ਨੂੰ ਵੀ ਟ੍ਰੇਨ ਕਰਕੇ ਨਾ, ਉਹ ਵੀ ਪੰਜਾਬੀ ਹੈਗੇ ਨੇ ਆਪਣੇ ਜੀ, ਪੰਜਾਬੀ ਸਿੱਖ ਨੇ, ਉਹ ਜ਼ਰੂਰ ਤੁਹਾਡੇ ਲਈ ਤਿਆਰ ਹੋਣਗੇ ਜੀ। ਬਹੁਤ ਮਿਹਰਬਾਨੀ ਦਵਿੰਦਰ ਸਿੰਘ ਜੀ ਤੁਹਾਡੀ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਹਰਬਾਨੀ।